जस पंजाबी देख रहे हो सारे दर्शकों नूं मेरे वल्लों प्यार भरी सत श्री अकाल। तुहाडा स्वागत प्रोग्राम अज दा मुद्दा दे विच, मैं तुहाडी होस्ट आशमिता। बहुत ही खास इतिहासिक प्रोग्राम तुहाडे लई अज लै के हाज़र होए हां, लाइव तुहाडे नाल जुड़े हां। तुसीं भी साडे नाल जुड़ो, जरूर अपनी कॉलां करो। मैं प्रोग्राम दी शुरुआत कुछ हिस्टोरिक लफ्ज़ां दे नाल करना चाहुंदी हां। अज बन गए ने तेरे लीडर राजे ते खान बहादुर, बन गए ने तेरे लीडर राजे ते खान बहादुर, तिन्नू फसाउण खातर विच दे पे जाल ओए, पगड़ी संभाल जट्टा पगड़ी संभाल। ए लफ्ज़ 100 तो वध साल पहले किसानां दे हक लई कह गए सी, ते अज आपां कह सकदे हां मॉडर्न टाइम्स दे विच 21st century दे विच हले भी ए लफ्ज़ उन्ने ही मायने रखदे आ जिन्ने ए 1907 दे विच रखदे सी। अज जदों आपां सरदार अजीत सिंह जी दी, चाचा अजीत सिंह जी दी 140th बर्थ एनिवर्सरी नूं मना रहे हां, साडे लई की लैसनस तुसीं कह लो इंपैरेटिव बन चुके आ सिखने, की लैसनस उस मूवमेंट तो आपां लै सकदे हां जो अज दी मूवमेंट दे विच सानू हैल्प कर सकदे, इस मूवमेंट नू होर स्ट्रेंथन कर सकदे हैं। बहुत एक अंग्रेजी दे विच फेमस कहावत हैगी, इफ यू डोंट लर्न फ्रॉम हिस्टरी यू आर डूम्ड टू रिपीट इट। ते उस टाइम जदों ब्रिटिश सरकार ने 3 एंटी फार्मर बिल्स पास किए सी, फार्मिंग बिल्स, लैंड बिल्स तुसीं उन्हां नू कह सकदे हो, ते उस टाइम 1907 दे विच जिस तरह सरदार अजीत सिंह जी ने ते उस टाइम दे फ्रीडम फाइटर्स ने इकट्ठे हो के पगड़ी संभाल जट्टा मूवमेंट दे राही ना कि सिर्फ उन 3 बिल्लां नू रिपील कराया, ब्रिटिश सरकार नू झुकना पिया उन्हां दे अग्गे, उन्होंने एक आज़ादी दी लहर शुरू की जिहदे नाल अज इंडिया अपनी इंडिपेंडेंस मनांदा है। ते अज इन्ने सालां बाद फिर सानू वेखन नू मिल रहा है एक पासे एक सरकार या तुसी राज कह लो जिस तरह दे उन्हां दे स्वभाव सानू वेखन नू मिल रहा है, 3 बिल ते एक किसान दी मूवमेंट जो अज ना कि सिर्फ किसान अंदोलन रह चुकिया है, एक जन अंदोलन बन चुकिया है। इहदी गल करन लई एक इतिहासिक तौर ते मैनू बहुत ही खुशी हो रही है जो गैसट साडे नाल अज जुड़नगे, बिकॉज मैं तुहानू खुल के थोड़ी जी बैकग्राउंड दसना चाहुंदी हाँ। इस प्रोग्राम लई रिसर्च कीती, बहुत लोकां दे नाल गल कीती, हिस्टोरियंस दे नाल, सियाने साडी कम्यूनिटी दे प्रोफेसरस दे नाल, एंड सारे दे नाल गल करके मैनू तां बहुत बहुत सीखन नूं मिलिया। एक पासे तां आपां कह सकदे हां कि आपां एक हिस्टोरिक मूवमेंट दे थ्रू लिव कर रहे हां, बट इस हिस्टोरिक मूवमेंट करके जो सानू हिस्टरी सीखन नूं मिल रही है खास करके मेरे वांगू, इट्स इनवैल्यूएबल। बट अज जो साडे गैसट है ओ ना कि सिर्फ साडे सियाने, साडे नॉलेजेबल, इनसाइटफुल तुसी कह सकदे हो, सब्जेक्ट मैटर एक्सपर्ट, बट जो उन्हां दा तरीका सीगा जिन सिंपल शब्दां दे विच उन्होंने अजीत सिंह दी लहर, उस मूवमेंट पगड़ी संभाल जट्टा मूवमेंट ते जो अज किसान अंदोलन हो रहा है उन दोनों नू जोड़िया, की लैसनस आपां ले सकदे हां ओ मैनू दसे। इस करके अज दे गैसट मैं तुहाडे नाल लैके आ रही हाँ। एक बारी फिर मैनू बहुत खुशी हो रही है, प्लीज़ जॉइन मी इन वेलकमिंग, जॉइनिंग अस फ्रॉम कैलिफोर्निया, डॉक्टर सुखमिंदर सिंह जी। सब तो पहले डॉक्टर साहब तुहाडा प्रोग्राम दे विच स्वागत, सत श्री अकाल। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਮੈਂ ਵਿਊਅਰਸ ਨੂੰ ਦੱਸਣਾ ਚਾਹੁੰਦੀ ਹਾਂ ਡਾਕਟਰ ਸੁਖਮਿੰਦਰ ਸਿੰਘ ਜੀ, ਈਵਨ ਦੋ ਤੁਸੀਂ ਬਾਈ ਪ੍ਰੋਫੈਸ਼ਨ ਯੂਅਰ ਦ ਹੈਡ ਆਫ ਦ ਡਿਪਾਰਟਮੈਂਟ ਆਫ ਸਿਵਲ ਇੰਜੀਨੀਅਰਿੰਗ ਐਟ ਸੈਂਟਾ ਕਲਾਰਾ ਯੂਨੀਵਰਸਿਟੀ, ਯੂਅਰ ਵਿਜ਼ਿਟਿੰਗ ਪ੍ਰੋਫੈਸਰ ਐਟ ਕੇਂਬ੍ਰਿਜ, ਤੁਸੀਂ ਆਪਣੀ PhD ਬਰਕਲੀ ਤੋਂ ਕੀਤੀ ਹੈ, ਯੂ ਆਰ ਆਲਸੋ ਇੱਕ ਇਤਿਹਾਸਿਕ ਤੌਰ 'ਤੇ, ਪੰਥਿਕ ਤੌਰ 'ਤੇ ਤੁਸੀਂ ਇੰਨੀ ਡੂੰਘੀ ਜਾਣਕਾਰੀ ਰੱਖਦੇ ਹੋ ਸਿੱਖ ਹਿਸਟਰੀ ਦੀ, ਅਤੇ ਖਾਸ ਕਰਕੇ ਜੋ ਸਾਡੀ ਕਮਿਊਨਿਟੀ ਨੂੰ ਇਸ਼ੂਜ਼
अफेक्ट करते हैं, भावें वह साढ़े पिछोकड़ के होन या इतने यूनाइटेड स्टेट्स के होन, जो थोड़ी इतने भी हिस्टरी रही है, तुसी उस चीज़ के नाल भी इन्ने वाकिफ हो, यू हैव दिस यूनीक परसपैक्टिव। सो मैनू तो बहुत खुशी हो रही है तुसी साढ़े नाल जुड़े, तो तुसी जस पंजाबी दे नाल भी इन्ने साल तो जुड़े हुए हो, सो सर इट्स इट्स एन एक्सट्रा स्पैशल इवेंट फॉर मी टनाइट कि तुसी प्रोग्राम दे विच साढ़े नाल हाजिर हुए हो। बट सर अज जो आप सरदार अजीत सिंह जी की, चाचा अजीत सिंह की 140 बर्थ एनिवर्सरी मना रहे हैं, तुहानू की लगता है कि सानू किस तरह इस दिन की सिग्निफिकेंस अज की डेट में जो मोर्चा हो रहा है उहदे विच अप्लाई करनी चाहिए है? मैं थोनों कई वरे पिछे ले जाना चाहना। असी डलहौजी साडा कैंप लग्या होया सीगा स्टूडेंट दे विच, उत्थे सानू पता लग्या कि सरदार अजीत सिंह पाकिस्तान दे चाचे दी इत्थे समाध है। 2 किलोमीटर दे डिस्टेंस सी, असी अमृतधारा कोठी दी साडा स्टे सीगा, स्टूडेंट्स सां सी, ते जी असी तुर के गए ते उत्थे जा के यू नो पंजपोला दे विच उहदा हैगा निक्का जिहा जगह बणी हुई, ਅਤੇ ਕਹਿੰਦੇ ਭਗਤ ਸਿੰਘ ਦੇ ਚਾਚਾ ਨੇ, ਅਤੇ ਮੈਂ ਕਿਹਾ ਇਹ ਤਾਂ ਕਿਸ ਡਿੱਕਾ ਜਿਹਾ ਸਟੋਨ ਲਾਇਆ, ਕੀ ਗੱਲ ਹੈ? ਪਰ ਅਸੀਂ ਉੱਥੇ ਖੜ ਕੇ ਉਦੋਂ ਬੜੇ ਅਸੀਂ ਪੈਟਰੀਆਟਿਕ ਸਾਂ, ਅਸੀਂ ਗਨਮਾਨ ਜਲ ਤੰਦਾਜ ਦਾ ਇੱਕ ਪੂਰਾ ਗਾਇਆ, ਅਤੇ ਮੇਰੇ ਅੱਖਾਂ 'ਚ ਆਉਂਦੂ ਆ ਗਏ, ਇੰਨਾ ਇਮੋਸ਼ਨਲ ਕੋਈ ਬਚਪਨ ਸਾਂ ਦੇਖੇ ਸੀ। ਮੈਂ ਕਿਹਾ ਯਾਰ ਇਹ ਕਿੱਥੇ ਪੈਦਾ ਹੋਇਆ ਅਤੇ ਕਿੱਥੇ ਆ ਕੇ ਇਹਦੀ ਗੱਲ ਹੋਈ? ਅਤੇ ਮੇਰੇ ਦਿਮਾਗ 'ਚ ਉਦੋਂ ਹੀ ਇਹ ਆਇਆ ਵੀ ਇਹ ਇੱਥੇ ਆ ਕੇ ਕਿੱਦਾਂ ਹੋਇਆ, ਯੂਨੋ ਖੜਕੜ ਕਲਾਂ ਦੇ ਪਿੰਡ ਪੰਜਾਬ ਦੇ ਵਿੱਚ, ਉੱਥੋਂ ਫਿਰ ਕਿੰਨਾ ਚੱਲਦੇ ਅਤੇ ਆਉਂਦੇ ਅਖੀਰ 'ਤੇ ਉਮਰ ਆ ਕੇ ਡਲਹੌਜ਼ੀ। ਐਨੀਵੇ ਗੱਲ ਇੱਥੇ ਆਉਂਦੀ ਹੈਗੀ ਹੈ ਕਿ ਇਹੋ ਜਿਹੇ ਇਨਸਾਨ ਇੱਕ ਐਸੀ ਲੀਕਾਂ ਛੱਡ ਜਾਂਦੇ ਨੇ ਜਿਨ੍ਹਾਂ ਨੂੰ ਕੋਲੇ ਹੋ ਕੇ ਵੇਖੀਏ ਨਾ ਅਤੇ ਤੁਹਾਨੂੰ ਝੁੰਝੂਲ ਕੇ ਰੱਖ ਦਿੰਦੇ ਨੇ। ਇਹ ਜਦੋਂ ਤੁਸੀਂ ਆਲਰੇਡੀ ਦੱਸ ਚੁੱਕਿਆ ਕਿ 3 ਲਾ ਹੋਏ, ਅਸਲ ਦੇ ਵਿੱਚ ਇਹਨਾਂ ਨੇ ਗੋਰਿਆਂ ਨੇ ਕਨਾਲ ਕੱਢੀ ਸੀਗੀ ਸਮਰੀ ਦੁਆਰ ਜਿਹਨੋਂ ਦਿਸ ਕਰਦਾ, ਉਹ ਉਦੋਂ ਲਾਇਲਪੁਰ ਦਾ ਇਲਾਕਾ ਬੜਾ ਜੰਗਲਾ ਸੀਗਾ, ਚਨਾਬ ਰਿਵਰ 'ਚੋਂ ਇਹਨਾਂ ਅੰਗਰੇਜ਼ਾਂ ਨੇ ਕਨਾਲ ਕੱਢੀ ਔਰ ਜ਼ਿਮੀਂਦਾਰਾਂ ਨੂੰ ਜ਼ਮੀਨ ਵੰਡ ਦਿੱਤੀ ਵੀ ਤੁਸੀਂ ਉਗਾਓ ਅਤੇ ਤੁਹਾਨੂੰ ਦੇਤੀ। ਜ਼ਿਮੀਂਦਾਰਾਂ ਨੇ ਬੜੀ ਮੁਸ਼ਕਤ ਕੀਤੀ, ਸਾਰੀ ਚੀਜ਼ ਕਲੀਨ ਕੀਤੀ, ਜਿਵੇਂ ਅੱਜ ਕੱਲ੍ਹ ਯੂਪੀ 'ਚ ਕੀਤੀ ਹੈਗੀ ਹੈ, ਬੜਾ ਫਸਟ ਕਲਾਸ ਉਗਾ ਕੇ ਸਭ ਚੱਲਦਾ ਰਿਹਾ। ਲੇਕਿਨ ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਨੇ ਉਹ 3 ਲਾ ਪਾਸ ਕਰਤੇ। 1 ਲਾ ਤਾਂ ਇਹ ਸੀ ਵੀ ਜਿਹੜਾ ਪਾਣੀ ਤੁਹਾਨੂੰ ਮਿਲਦਾ ਉਹਦਾ ਤੁਹਾਨੂੰ ਐਗਰੀ ਟੈਕਸ ਡਬਲ ਕਰ ਦਿੱਤਾ। ਦੂਜਾ ਜਿਹੜਾ ਜਿਹਨੂੰ ਕਹਿੰਦੇ ਨੇ ਇਨਹੈਰੀਟੈਂਸ, ਵੱਡੇ ਕਾਕੇ ਨੂੰ ਤੁਹਾਡੇ ਨੂੰ ਮਿਲਣੀ ਹੈ ਜ਼ਮੀਨ, ਜੇ ਉਹ ਨਹੀਂ ਹੈਗਾ ਅੱਜ ਮਰ ਗਿਆ ਤਾਂ ਉਦੋਂ ਬਾਅਦ ਜ਼ਮੀਨ ਇਹਨਾਂ ਕੋਲ ਚਲੀ ਜਾਏਗੀ। ਤੀਜਾ ਲਾ ਇਸਦਾ ਇਹਨੇ ਪਾਸ ਕੀਤਾ ਕਿ ਵੀ ਅਸੀਂ ਤੁਹਾਨੂੰ ਜਿਹੜਾ ਹੈ ਨਾ ਜਿਹਨੂੰ ਕੀ ਕਹਿੰਦੇ ਨੇ ਲਾ ਦਾ ਨਾਂ ਸੀਗਾ, ਮੈਂ ਤੁਸੀਂ ਐਗਜੈਕਟ ਨਾਂ ਹੈਗਾ ਉਹਦਾ, ਪੰਜਾਬ ਲੈਂਡ ਐਲੀਨੇਸ਼ਨ ਐਕਟ, ਵੀ ਕੁਛ ਸਾਲਾਂ ਬਾਅਦ ਜੇ ਤੁਸੀਂ ਕੁਛ ਨਹੀਂ ਕਰੋਗੇ ਅਸੀਂ ਲੈ ਲਾਂਗੇ। ਸਿਮਿਲਰ ਟੂ ਦੈਟ ਸੀ ਨਾ ਵੀ ਇਹਦੇ ਨਾਲ ਇਹ ਖਤਰਾ ਪੈਦਾ ਹੋਇਆ ਜ਼ਿਮੀਂਦਾਰਾਂ ਨੂੰ ਵੀ, ਸੱਤ ਦਾ ਜ਼ਮੀਨ ਗਈ। ਪਰ ਇੱਕ ਬੜੀ ਜ਼ਬਰਦਸਤ ਚੀਜ਼ ਇਸੇ ਪੈਰਲ ਚੱਲ ਰਹੀ ਹੈ, ਉੱਥੇ ਉਦੋਂ ਲਾਇਲਪੁਰ ਦੇ ਵਿੱਚ ਇੱਕ ਛੋਟੀ ਜਿਹੀ ਗੈਦਰਿੰਗ ਕੀਤੀ ਕਿਉਂਕਿ ਉਹ ਪਰਟੀਕੁਲਰ ਏਰੀਆ ਵਾਜ਼ ਅਫੈਕਟਡ ਜੀ, ਜਿਵੇਂ ਇਕੱਲਾ ਪੰਜਾਬ ਅਫੈਕਟ ਹੋਇਆ ਸੀਗਾ। ਉੱਥੇ ਹੋਣ ਤੋਂ ਬਾਅਦ ਉੱਥੇ ਜਦੋਂ ਉਹਨੇ ਜਿਵੇਂ ਤੁਸੀਂ ਪੋਇਮ ਪੜ੍ਹੀ ਹੈਗੀ, ਉਹਨੇ ਆਪਣੇ ਪਗੜੀ ਸੰਭਾਲ ਜੱਟਾ ਉਹਨੇ ਪੜ੍ਹੀ, ਅਤੇ ਹੋਇਆ ਕੀ ਕਿ ਉਹਨੇ ਇੱਕ ਐਸਾ ਮਾਹੌਲ ਪੈਦਾ ਕਰ ਦਿੱਤਾ ਲੋਕਾਂ ਦੇ ਅੰਦਰੋਂ ਉਹ ਜਿਹੜੀ ਕਹਿੰਦੇ ਨਾ ਜ਼ਮੀਰ ਜਾਗ ਪਈ ਵੀ ਹੈ, ਅਸੀਂ ਮੁਸ਼ਕਤ ਕੀਤੀ, ਸਾਡੇ ਨਾ ਬੱਚਿਆਂ ਕੋਲ ਕਿਸੇ ਕੋਲ ਜ਼ਮੀਨ ਰਹਿਣੀ ਨਹੀਂ। ਤੁਸੀਂ ਹੁਣ ਪੈਰਲ ਦੇਖੋ, ਇਹ ਐਜੀਟੇਸ਼ਨ ਪੰਜਾਬ 'ਚ ਸ਼ੁਰੂ ਹੋਇਆ, ਸ਼ੁਰੂ ਜਾਂ ਪਹਿਲਾਂ ਥੋੜ੍ਹੇ ਜਿਹੇ ਜਾ ਕੇ ਬਹਿ ਕੇ ਰੇਲ ਲੋਡ 'ਤੇ ਬਹਿ ਗਏ। ਲੇਕਿਨ ਹੋਇਆ ਕੀ ਕਿ ਅਜੀਤ ਸਿੰਘ ਇਸ ਦਾ ਜ਼ਬਰਦਸਤ ਓਰੇਟਰ ਸੀ ਔਰ ਇਸਦਾ ਜ਼ਬਰਦਸਤ ਅੰਦਰ ਇੱਕ ਚੀਜ਼ ਸੀ ਉਹਦੇ, ਇੱਕ ਐਸਾ ਸਪਾਰਕ। ਉਹਨਾਂ ਦਿਨਾਂ ਦੇ ਵਿੱਚ ਕੀ ਕੀਤਾ, ਉਦੋਂ ਇਕੱਠ ਕਰਨਾ ਸ਼ੁਰੂ ਕੀਤਾ ਔਰ ਇਹਦਾ ਨਾਂ ਬਜਾਏ ਇਸ ਦੇ ਕਿ ਨਿਮਸਮਾਲ ਅੰਦੋਲਨ, ਪਗੜੀ ਸਮਾਲ ਅੰਦੋਲਨ ਬਣ ਗਿਆ। ਤੁਸੀਂ ਇੱਕ ਦੋ ਹੱਥ ਪੜ੍ਹ ਦਿੱਤਾ, ਮੈਂ ਦੁਬਾਰਾ ਨਹੀਂ ਪੜ੍ਹਦਾ, ਲੇਕਿਨ ਇੱਕ ਤਾਂ ਦੂਜਾ ਪੜ੍ਹਨਾ ਚਾਹੁੰਦਾ ਜਿਹੜਾ ਕਿ ਅੱਜ ਕੱਲ੍ਹ ਬੜਾ ਜ਼ਰੂਰੀ ਹੈਗਾ ਜੀ, ਉਹ ਹੈਗਾ ਮਨ ਦੀ ਨਾ ਗੱਲ ਸਾਡੀ ਇਹ ਭੈੜੀ ਸਰਕਾਰ ਹੋਏ, ਅਸਾਂ ਕਿਉਂ ਮੰਨੀ ਵੀਰੋ ਇਸ ਦਾ ਕਾਰ ਹੋਏ, ਹੋ ਕੇ ਇਕੱਠੇ ਵੀਰੋ ਮਾਰੋ ਲਲਕਾਰ ਹੋਏ, ਤਾੜੀ ਦੋ ਹੱਥ ਵੱਜਦੀ ਛੈਣਿਆਂ ਦੇ ਨਾਲ ਹੋਏ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਹੋਏ। ਕੀ ਪਤਾ ਕੀ ਕਿਹਾ, ਹੋ ਕੇ ਇਕੱਠੇ ਵੀਰੋ ਮਾਰੋ ਲਲਕਾਰ ਹੋਏ,
ਹੁਣ ਦੈਟਸ ਵੈਰੀ ਫੰਡਾਮੈਂਟਲ ਫੈਕਟ ਹੇਅਰ ਸੇਮ ਥਿੰਗ ਜੀ ਹੋਇਆ ਕਿ 33 ਮੀਟਿੰਗਸ ਕੀਤੀਆਂ ਗਈਆਂ ਉਹਨਾਂ ਚੋਂ 19 ਮੀਟਿੰਗਾਂ ਦੇ ਵਿੱਚ ਅਜੀਤ ਸਿੰਘ ਨੇ ਲੈਕਚਰ ਦਿੱਤੇ ਤੇ ਉਹਦੇ ਨਾਲ ਇਹ ਮੂਵਮੈਂਟ ਸਪਰੈਡ ਕਰਦੀ ਕਰਦੀ ਜੀ ਸਪਰੈਡ ਕਰ ਗਈ ਸਾਰਾ ਪੰਜਾਬ ਆ ਗਿਆ ਬਿਲਕੁਲ ਲੇਕਿਨ ਹੋਇਆ ਕਿ ਇਹ ਅਜੀਤ ਸਿੰਘ ਵੱਧ ਇਨਵਾਲਵ ਗੰਗਾ ਧਰ ਤਿਲਕ ਨਾਲ ਹੋਰ ਨਾਲ ਜਿਨ ਕਈ ਨਾਲ ਬੜਾ ਇਨਵਾਲਵ ਸੀਗਾ ਬਲਕਿ ਜਦੋਂ ਇਹ ਲਾ ਕਰ ਰਿਹਾ ਸੀ ਐਜ਼ ਏ ਸਟੂਡੈਂਟ ਈਵਨ ਜਦੋਂ ਵਾਇਸ ਰਾਏ ਨੇ ਸਾਰੇ ਪ੍ਰਿੰਸ ਸੱਦੇ ਸਾਰੇ ਪ੍ਰਿੰਸ ਸੱਦ ਕੇ ਤੇ ਕਹਿ ਕਰ ਉਦੋਂ ਹੀ ਇਹਦੇ ਦਿਮਾਗ 'ਚ ਖੁਦਕੁਦੀ ਹੋਈ ਆਪਣੇ ਭਰਾ ਨੂੰ ਨਾਲ ਲੈ ਕੇ ਉਹਨੂੰ ਪ੍ਰਿੰਸਸ ਨੂੰ ਮਿਲ ਗਿਆ ਉਹ ਤੋਂ ਚੁਰੇ ਹੋ ਕਿਉਂਕਿ ਇਹਨੂੰ ਪਤਾ ਸੀਗਾ ਉਦੋਂ ਬਾਅਦ ਜਦੋਂ ਦੇਖੋ ਤੁਸੀਂ ਕਿ ਬੜੀ ਇੰਟਰਸਟਿੰਗ ਈਕੁਨੈਂਟ ਹੈ ਉਦੋਂ ਇਹਨਾਂ ਦੀ ਜ਼ਮੀਨ ਖੁਸ਼ ਰਹੀ ਸੀ ਅਤੇ ਪਤਾ ਲੱਗਿਆ ਕਿ ਇਹ ਜ਼ਮੀਨ ਉਹਨਾਂ ਖਾਨਾ ਅਤੇ ਸਰਦਾਰ ਬਹਾਦਰ ਨੂੰ ਦੇਣੀ ਹੈ ਜਿਹੜੇ ਕਿ ਖਾਸ ਚਾਪਲੂਸ ਸਨਗੇ ਜੀ ਉਹ ਦੋਹਾ ਵੀ ਤੂੰ ਪੜ੍ਹ ਕੇ ਸੁਣਾਇਆ ਮੈਂ ਦੁਬਾਰਾ ਪੜ੍ਹ ਕੇ ਸੁਣਾਉਣਾ ਉਹ ਸੀਗਾ ਬਣ ਗਏ ਨੇ ਤੇਰੇ ਲੀਡਰ ਰਾਜੇ ਅਤੇ ਖਾਨ ਬਹਾਦਰ ਜੀ ਇਹਦਾ ਮਤਲਬ ਇਹ ਵੀ ਤੁਹਾਡਾ ਚੀਜ਼ ਉਹਨਾਂ ਕੋਲ ਚਲੀ ਜਾਣੀ ਹੈ ਕਿਉਂਕਿ ਉਹ ਤਾਂ ਯਸਮੈਨ ਸੀ ਗੋਰਿਆਂ ਦੇ ਫਿਰ ਕਹਿੰਦੇ ਹੈ ਬਣ ਗਏ ਨੇ ਤੇਰੇ ਲੀਡਰ ਰਾਜੇ ਅਤੇ ਖਾਨ ਬਹਾਦਰ ਤੈਨੂੰ ਫਸਾਉਣ ਖਾਤਰ ਵਿਛੇ ਵਿਛਾਉਂਦੇ ਪੌਦੇ ਜਾਲ ਹੋਏ ਪਗੜੀ ਸੰਭਾਲ ਜੱਡਾ ਪਗੜੀ ਸੰਭਾਲ ਹੋਏ ਜਦੋਂ ਇਹ ਚੀਜ਼ ਆਈ ਤਾਂ ਨੈਚੁਰਲੀ ਜਿਹੜੇ ਪ੍ਰਿੰਸ ਸਨਗੇ ਸਾਰੇ ਉਹ ਸਾਰੇ ਜਿਹੜੇ ਇਕੱਠੇ ਹੋਏ ਸੀਗੇ ਇਹ ਸਪਰੈਡ ਕਰਨੀ ਸ਼ੁਰੂ ਹੋ ਗਈ ਦਿਸ ਇਜ਼ ਵਟ ਐਗਜ਼ੈਕਟਲੀ ਹੈਪਨਿੰਗ ਵਿਦ ਕਿਸਾਨ ਅੰਦੋਲਨ ਉੱਥੋਂ ਸ਼ੁਰੂ ਹੋ ਕੇ ਹਾਂਜੀ ਜੀ ਜੋ ਕੰਪੈਰੀਸਨਸ ਇੱਥੇ ਆਪਾਂ ਡਰਾ ਕਰ ਸਕਦੇ ਹਾਂ ਆਈ ਮੀਨ ਇਟਸ ਆਲਮੋਸਟ ਲਾਈਕ ਜਿੱਦਾਂ ਕਹਿੰਦੇ ਨਾ ਕੋਈ ਡੈਸਟਨੀ ਹੀ ਹੋਣੀ ਹੈ ਕਿ ਇਹ ਚੀਜ਼ ਇੱਦਾਂ ਹੀ ਦੁਹਰਾਈ ਜਾ ਰਹੀ ਹੈ ਬਟ ਮੈਂ ਤਾਂ ਕਹਾਂਗੀ ਇੱਕ ਇਹ ਐਡਵਾਂਟੇਜ ਹੈ ਬਿਕੋਜ਼ ਜੋ ਕਿਸਾਨ ਹਨ ਐਟਲੀਸਟ ਵਟ ਹਿਸਟਰੀ ਟੈਲਸ ਅਸ ਅਗਰ ਬ੍ਰਿਟਿਸ਼ ਰਾਜ ਦੇ ਅੱਗੇ ਉਹ ਵੀ 1907 ਦੇ ਵਿੱਚ ਜਦੋਂ ਨਾ ਕੋਈ ਸੋਸ਼ਲ ਮੀਡੀਆ ਨਾ ਕੋਈ ਤੁਸੀਂ ਕਹਿ ਲਓ ਐਜੂਕੇਟਿਡ ਤੁਸੀਂ ਕਹਿ ਲਓ ਪਾਰਟਿਸਪੈਂਟਸ ਜਾਂ ਵਾਈਡ ਸਪਰੈਡ ਇੰਟਰਨੈਸ਼ਨਲ ਬੈਕਿੰਗ ਸੀਗੀ ਉਸ ਟਾਈਮ ਇਸ ਚੀਜ਼ ਇਨ ਲਾਜ਼ ਦਾ ਅਪੀਲ ਹੋ ਸਕਦਾ ਇਹਨਾਂ ਦੇ ਬਾਰੇ ਅਵੇਅਰਨੈਸ ਕ੍ਰੀਏਟ ਕੀਤੀ ਜਾ ਸਕਦੀ ਹੈ ਅਤੇ ਅੱਜ ਤਾਂ ਸਿਚੁਏਸ਼ਨ ਹੀ ਬਿਲਕੁਲ ਫੇਵਰੇਬਲ ਹੈਗੀ ਕਿਸਾਨਾਂ ਦੇ ਹੱਕ ਦੇ ਵਿੱਚ ਮੈਂ ਕਹਾਂਗੀ ਸਰ ਇੱਥੇ ਸਾਨੂੰ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕਣਾ ਪੈ ਰਿਹਾ ਤੁਸੀਂ ਇੱਥੇ ਹੀ ਜੁੜੇ ਰਹੋ ਸਾਡੇ ਨਾਲ ਵਿਊਅਰਸ ਤੁਸੀਂ ਵੀ ਜੁੜੇ ਰਹੋ ਤੁਹਾਡੀ ਕਾਲਸ ਵੀ ਜ਼ਰੂਰ ਚੁੱਕਾਂਗੇ ਪ੍ਰੋਗਰਾਮ ਦੇ ਵਿੱਚ ਲਾਈਵ ਤੁਹਾਡੇ ਨਾਲ ਹਾਜ਼ਰ ਹੋਏ ਹਾਂ ਸਰਦਾਰ ਅਜੀਤ ਸਿੰਘ ਜੀ ਦੀ ਗੱਲ ਹੋ ਰਹੀ ਹੈ ਪਗੜੀ ਸੰਭਾਲ ਜੱਟਾਂ ਮੂਵਮੈਂਟ ਦੀ ਗੱਲ ਹੋ ਰਹੀ ਹੈ ਅਤੇ ਗੱਲ ਇਸੇ ਤਰ੍ਹਾਂ ਜਾਰੀ ਰਹੇਗੀ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਸਾਰਿਆਂ ਦਾ ਸਵਾਗਤ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਜਦੋਂ ਸਿੱਖ ਇਤਿਹਾਸ ਦੀ ਗੱਲ ਆਉਂਦੀ ਹੈ ਜਾਂ ਭਾਰਤ ਦੀ ਆਜ਼ਾਦੀ ਦੀ ਗੱਲ ਆਉਂਦੀ ਹੈ ਸਾਡੇ ਜੋ ਹਿਸਟਰੀ ਵਿੱਚ ਫਰੀਡਮ ਫਾਈਟਰਸ ਰਹੇ ਹਨ ਅਤੇ ਭਗਤ ਸਿੰਘ ਜੀ ਦਾ ਨਾਮ ਸ਼ਹੀਦ ਭਗਤ ਸਿੰਘ ਦਾ ਨਾਮ ਬਹੁਤ ਵੱਡੇ ਲੈਵਲ 'ਤੇ ਰੱਖਿਆ ਜਾਂਦਾ ਹੈ ਮੈਂ ਤੁਹਾਨੂੰ ਪਰਸਨਲ ਐਕਸਪੀਰੀਅੰਸ ਦੱਸ ਸਕਦੀ ਹਾਂ ਜੋ ਦਿੱਲੀ ਦੇ ਵਿੱਚ ਮੋਰਚੇ ਦੇ ਵਿੱਚ ਜਿਸ ਤਰ੍ਹਾਂ ਦੇ ਵਿਜੂਅਲਸ ਵੇਖਣ ਨੂੰ ਮਿਲੇ ਉਹਦੇ ਵਿੱਚ ਭਗਤ ਸਿੰਘ ਦੀ ਪਿਕਚਰਾਂ ਬਹੁਤ ਜ਼ਿਆਦਾ ਉੱਥੇ ਵਿਜ਼ੀਬਲ ਸੀਗੀਆਂ ਹਰ ਇੱਕ ਟੈਂਟ ਟਰਾਲੀ 'ਤੇ ਕਿਸੇ ਨਾ ਕਿਸੇ ਥਾਂ 'ਤੇ ਲੱਗੀ ਹੋਈ ਸੀ ਕੋਈ ਪੋਸਟਰ ਕੋਈ ਪਿਕਚਰ ਸ਼ਹੀਦ ਭਗਤ ਸਿੰਘ ਜੀ ਨੂੰ ਲੈ ਕੇ ਬਟ ਉਹਨਾਂ ਤੋਂ ਪਹਿਲੇ ਉਹਨਾਂ ਦੇ ਚਾਚਾ ਜੀ ਚਾਚਾ ਅਜੀਤ ਸਿੰਘ ਜੀ ਜਿਨ੍ਹਾਂ ਦੀ ਅੱਜ 140th ਬਰਥ ਐਨੀਵਰਸਰੀ ਹੈਗੀ ਉਹ ਨਾ ਕਿ ਸਿਰਫ ਭਗਤ ਸਿੰਘ ਜੀ 'ਤੇ ਇਨਫਲੂਐਂਸ ਸੀਗੇ ਬਟ ਹੀ ਵਾਜ਼ ਦ ਫਾਦਰ ਆਫ ਦੀ ਓਰਿਜਨਲ ਆਪਾਂ ਕਹਿ ਸਕਦੇ ਹਾਂ ਜੋ ਓਰਿਜਨਲ ਕਿਸਾਨ ਅੰਦੋਲਨ ਸੀਗਾ ਉਹਦੇ ਫਾਦਰ ਉਸ ਮੂਵਮੈਂਟ ਦੇ ਪਗੜੀ ਸੰਭਾਲ ਜੱਟਾ ਮੂਵਮੈਂਟ ਦੇ ਫਾਦਰ ਰਹੇ ਹਨ ਅਜੀਤ ਸਿੰਘ ਜੀ ਸੋ ਉਹਨਾਂ ਦੀ ਗੱਲ ਅੱਜ ਹੋ ਰਹੀ ਹੈ ਸਾਡੇ ਨਾਲ ਜੁੜੇ ਹਨ ਕੈਲੀਫੋਰਨੀਆ ਤੋਂ ਡਾਕਟਰ ਸੁਖਮੰਦਰ ਸਿੰਘ ਜੀ ਦੀ ਜੀ ਇੱਕ ਵਾਰੀ ਫਿਰ ਡਾਕਟਰ ਸਾਹਿਬ ਤੁਹਾਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ ਸੋ ਗਲੈਡ ਤੁਸੀਂ ਸਾਡੇ ਨਾਲ ਜੁੜੇ ਹੋ ਬਿਕੋਜ਼ In addition to your professional life and ਤੁਹਾਡੇ ਜੋ various teaching commitments ਹਨ ਭਾਵੇਂ ਉਹ ਕੇਂਬਰਿਜ ਦੇ ਵਿੱਚ ਤੁਸੀਂ ਵਿਜ਼ਿਟਿੰਗ ਪ੍ਰੋਫੈਸਰ ਹੋ ਜਾਂ ਕਰੰਟਲੀ ਤੁਸੀਂ ਸੈਂਟਾ ਕਲੈਰਾ ਯੂਨੀਵਰਸਿਟੀ ਦੇ ਵਿੱਚ ਟੀਚ ਕਰ ਰਹੇ ਹੋ ਯੂ ਆਲਸੋ ਹੈਵ ਤੁਹਾਡਾ ਇੱਕ ਪਰਸਪੈਕਟਿਵ ਹੈਗਾ ਹਿਸਟੋਰੀਕਲ ਖਾਸ ਕਰਕੇ ਸਾਡੇ ਸਿੱਖ ਇਤਿਹਾਸ ਨੂੰ ਲੈ ਕੇ ਜੋ ਤੁਸੀਂ ਸਾਡੇ ਨਾਲ ਅੱਜ ਸਾਂਝਾ ਕਰ ਰਹੇ ਹੋ ਸੋ ਆਈ ਥੈਂਕ ਯੂ ਫੋਰ ਦੈਟ ਸਰ ਤੁਸੀਂ ਸਾਨੂੰ ਥੋੜ੍ਹਾ ਜਿਹਾ
ਕੰਟੈਕਸਟ ਦਿੱਤਾ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਕਿ ਕੀ ਹਾਈ ਲੈਵਲ 'ਤੇ ਪੈਰਲੈਲਸ ਹਨ ਉਸ 1907 ਦੀ ਜੋ ਮੂਵਮੈਂਟ ਸੀਗੀ ਪਗੜੀ ਸੰਭਾਲ ਜੱਟਾ ਉਸ ਟਾਈਮ ਬ੍ਰਿਟਿਸ਼ ਰਾਜ ਸੀਗਾ ਅਤੇ ਅੱਜ ਜਦੋਂ ਆਪਣੀ ਆਪ ਦੀ ਗਵਰਨਮੈਂਟ ਇੰਡੀਅਨ ਗਵਰਨਮੈਂਟ ਸਿਮਿਲਰ ਟੈਕਟਿਕਸ ਸਿਮਿਲਰ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਅਤੇ ਕਿਸ ਤਰ੍ਹਾਂ ਇੱਕ ਵਾਰੀ ਫਿਰ ਕਿਸਾਨ ਅੰਦੋਲਨ ਜਾਗ ਉੱਠਿਆ ਸਰ You know, simple question. Us time British ki kar una da ki goal siga us time un laws de naal and how can we compare that to farz karo jo aaj Bharat sarkar da goal hai ga koi parallels apa draw kar sakde ha in the end goal of the British government in 1907 and jo aaj Bharat sarkar karan di koshish kar rahi hai एक पैरल तो डायरैक्टली ये हैगा कि उन्होंने ला के मुताबक ब्रिटिशर एक्चुअली वांटेड टू टेक अवे जिमीदारा की जमीन सीधी वो थोड़ी जी वेरी क्लीयर सीगे कि यदि इनहेरिटेंस बेस से सीधा लिखा से भी तुम नहीं होनी जो तुम बच्चा नहीं होया जो वड्डा लड़का नहीं है वड्डा लड़का तो तुम जमीन रह जाएगी दूसरी गल ये है कि बाप द्योरी जी कनाल सी ਉਹਨੂੰ ਇਤਨਾ ਜ਼ਿਆਦਾ ਉਹ 'ਤੇ ਨਿਹਾਲਾ ਜਿਹਨੂੰ ਕਹਿੰਦੇ ਨੇ ਨਾ ਐਗਰੀਕਲਚਰ ਟੈਕਸ ਲਾਤਾ ਡਬਲ ਟਿਪ ਕਰਤਾ ਜ਼ਿਮੀਂਦਾਰਾਂ ਜਿਵੇਂ ਕਹਿੰਦੇ ਲੱਖ ਤੋੜਨ ਜਿਵੇਂ ਗੱਲ ਹੋ ਗਿਆ ਤੀਸਰਾ ਇਹ ਕਹਿੰਦੇ ਸੀ ਵੀ ਇਹ ਨਹੀਂ ਅਸੀਂ ਅਕੁਆਇਰ ਕਰ ਲੈਣਾ ਹੈਗਾ ਇਹਦਾ ਮਤਲਬ ਇਹ ਹੋਇਆ ਕਿ ਉਦੋਂ ਜ਼ਿਮੀਂਦਾਰਾਂ ਨੂੰ ਸ਼ੀਸ਼ਾ ਜ਼ਰਾ ਸਿੱਧਾ ਨਜ਼ਰ ਆ ਗਿਆ ਸੀ ਵੀ ਜ਼ਮੀਨ ਗਈ ਔਰ ਜੱਟ ਜ਼ਿਮੀਂਦਾਰ ਜਦੋਂ ਖੜ੍ਹਾ ਹੁੰਦਾ ਨਾ ਆਪਣੇ ਖੇਤ 'ਚ ਉਹ ਬਾਦਸ਼ਾਹ ਹੁੰਦਾ ਉਹ ਐਡਾ ਬਾਦਸ਼ਾਹ ਹੁੰਦਾ ਕਿ ਉਹ ਕਹਿੰਦਾ ਵੀ ਮੇਰੇ ਨਾਲ ਸਭ ਕੁਛ ਹੈਗਾ ਜਦੋਂ ਉਹ ਜ਼ਮੀਨ ਖੁਸੇ ਤੁਸੀਂ ਇਮੈਜਿਨ ਕਰ ਸਕਦੇ ਹੋ ਹੁਣ ਆ ਗਈ ਪੱਗ ਪੱਗ ਐਕਚੁਅਲੀ ਸਿੰਬਲਾਈਜ਼ਸ ਡਿਗਨਿਟੀ ਉਹਦੀ ਇੱਜ਼ਤ ਉਹਦੀ ਡਿਗਨਿਟੀ ਉਹਨੂੰ ਇੱਕ ਤਰ੍ਹਾਂ ਨਾਲ ਹੱਥ ਪੈ ਗਿਆ ਸੀ ਆ ਅਤੇ ਉਹਨੇ ਜਦੋਂ ਇਹ ਗੀਤ ਗਾਇਆ ਬਾਕੀ ਲਾਲ ਨੇ ਉਹਦੇ ਨਾਲ ਰਾਈਟ ਵੇ ਜ਼ਿਮੀਂਦਾਰਾਂ ਦੀਆਂ ਇਮੋਸ਼ਨਸ ਕੁਨੈਕਟ ਹੋ ਗਈਆਂ ਕਿਉਂਕਿ ਰਾਈਟ ਵੇ ਫਰੋਮ ਦੇ ਗੁਰੂ ਗੋਬਿੰਦ ਸਿੰਘ ਵੇਲੇ ਜਦੋਂ ਕਿ ਇਕੱਲੇ ਸਪੈਸ਼ਲ ਸਪੈਸ਼ਲ ਬੰਦੇ ਪਹਿਨਦੇ ਸੀ ਪੱਗ ਗੁਰੂ ਸਾਹਿਬ ਨੇ ਪੱਗ ਬਣਾਈ ਔਰ ਉਹ ਸਿੰਬਲਾਈਜ ਡਿਫਾਈਨਸ ਨਾਉ ਦਾ ਸੇਮ ਟਾਈਮ ਹੈਜ਼ ਕਮ ਕਿ ਫਾਰਮਰ ਨੇ ਦੇਖਿਆ ਵੀ ਇਹ ਗਾਣੇ ਦੇ ਥਰੂ ਜਿਹੜਾ ਸਾਡਾ ਡਿਗਨਿਟੀ ਹੈ ਉਹ ਪੱਗ ਦੇ ਰਾਹੀਂ ਹੈ ਅਤੇ ਸਾਨੂੰ ਡਿਫਾਈਨਸ ਵੀ ਇੱਦਾਂ ਦਿਖਾਉਣਾ ਪੈਣਾ ਕਿ ਪੱਗ ਸੰਭਾਲੋ ਬਾਈ ਪਗਲੀ ਸੰਭਾਲ ਜੱਟਾ ਵੀ ਆਪਣੀ ਇੱਜ਼ਤ ਆਪਣੀ ਆਬਰੂ ਆਪਣੀ ਬਾਦਸ਼ਾਹੀ ਨੂੰ ਉਹਨਾਂ ਨੇ ਬਜਾਏ ਕਿ ਬਹੁਤ ਲੰਬੇ ਚੌੜੇ ਵਿਖਿਆਨ ਦੇ ਇੱਕ ਪੱਗ ਦੇ ਨਾਲ ਲਾਤਾ ਔਰ ਇਹਦੇ ਨਾਲ ਇਮੋਸ਼ਨਲ ਇਸ ਤਰ੍ਹਾਂ ਟੱਚ ਹੋਈਆਂ ਲੋਕਾਂ ਦੀਆਂ ਕਿ ਇੱਕ ਤਰ੍ਹਾਂ ਦੇ ਨਾਲ ਨਾ ਇਹ ਬਜਾਏ ਕਿ ਕਿਸਾਨ ਮੂਵਮੈਂਟ ਦੇ ਇਹ ਪਗਲੀ ਸੰਭਾਲ ਜੱਟਾ ਮੂਵਮੈਂਟ ਬਣ ਗਈ ਐਂਡ ਅਜੀਤ ਸਿੰਘ ਬਿਕੇਮ ਦਾ ਹੀਰੋ ਆਫ ਦਿਸ ਮੂਵਮੈਂਟ ਇੱਕ ਤਾਂ ਪਹਿਲਾਂ ਇਹ ਹੋਇਆ ਕਿ ਇਸ ਵੇਲੇ ਉਹ ਤਿੰਨ ਹੀ ਲਾ ਨੇ ਪਰ ਸਮ ਹਾਓ ਦੀ ਅਦਰ ਬਹੁਤ ਜ਼ਿਆਦਾ ਪਚੀਦਾ ਅਤੇ ਅੰਦਰ ਲੁਕੀ ਹੋਈ ਚੀਜ਼ਾਂ ਨੇ ਉਹਨੂੰ ਜੇ ਤੁਸੀਂ ਚੰਗੀ ਤਰ੍ਹਾਂ ਇੰਟਰਪ੍ਰਟ ਕਰਦੇ ਹੋ ਨਾ ਤਾਂ ਸਿਮਿਲੈਰਿਟੀ ਉਜਾਗਰ ਹੋ ਜਾਂਦੀ ਹੈ ਵੀ ਓਏ ਮਾਈ ਗੁਡਨੈਸ ਇਨ ਦਾ ਲੌਂਗ ਰਨ ਇਹ ਤਾਂ ਜ਼ਮੀਨ ਚਲੀ ਜਾਏਗੀ ਸੋ ਦੇਅਰਫੋਰ ਹੁਣ ਦੇ ਕਿਸਾਨ ਉੱਠ ਖੜ੍ਹੇ ਹੋਏ ਹਾਲਾਂਕਿ ਵਾਰ ਵਾਰ ਬਲੇਮ ਕੀਤਾ ਜਾਂਦਾ ਤੁਹਾਨੂੰ ਸਮਝ ਨਹੀਂ ਆਉਂਦੀ ਤੁਹਾਨੂੰ ਸਮਝ ਨਹੀਂ ਆਉਂਦੀ ਗੀ ਹੁਣ ਗੱਲ ਇਹ ਹੈਗੀ ਹੈ ਕਿ ਇਹ ਸਿਮਿਲਰਿਟੀ ਥੋੜ੍ਹੀ ਜਿਹੀ ਡੇਵੀਏਟ ਕਰ ਗਈ ਕਿ ਉਦੋਂ ਬ੍ਰਿਟਿਸ਼ਰ ਜਿਹੜੇ ਸੀ ਨਾ ਉਹ ਵੀ ਪਹਿਲਾਂ ਤਾਂ ਤਸੱਦਦ 'ਤੇ ਉਤਰੇ ਨੰਬਰ ਵਨ ਉਹਨਾਂ ਨੇ ਅਮੈਂਡਮੈਂਟ ਕੀਤੀ ਔਰ ਇਹ ਹੈ ਹਿਸਟੋਰੀਕਲੀ ਕਿ ਉਹਨਾਂ ਨੇ ਇੱਕ ਅਮੈਂਡਮੈਂਟ ਲਿਆਂਦੀ ਜੀ ਵਿਚ ਇਸ ਕਾਇੰਡ ਆਫ ਪੁਟਿੰਗ ਲਿਟਲ ਲਿਡ ਟੂ ਸੋ ਦ ਮੂਵਮੈਂਟ ਕੁਡ ਫਿਜ਼ਲ ਆਊਟ ਜੀ ਸੇਮ ਥਿੰਗ ਗੋਇੰਗ ਆਨ ਹੇਅਰ ਲਓ ਜੀ ਅਸੀਂ ਠੀਕ ਕਰ ਦਿੰਦੇ ਹਾਂ ਅਸੀਂ ਅਮੈਂਡਮੈਂਟ ਕਰ ਦਿੰਦੇ ਹਾਂ ਦ ਕੁਸ਼ਚਨ ਇਜ਼ ਦਿਸ ਨੋ ਮੈਟਰ ਹਾਊ ਮਚ ਪੋਲਿਸ਼ਿੰਗ ਯੂ ਗੋਲਡਨ ਪਲੇਟਿੰਗ ਡੂ ਇਫ ਦਾ ਫੰਡਾਮੈਂਟਲੀ ਯੂ ਨੋ ਇਫ ਦਾ ਫਾਊਂਡੇਸ਼ਨ ਆਫ ਏ ਹਾਊਸ ਇਜ਼ ਨਾਟ ਗੁੱਡ ਰੋਂਗ ਇਟਸ ਓਨ ਹਿਮ ਨੋ ਮੈਟਰ ਆਰਕੀਟੈਕਚਰ ਜਿੰਨਾ ਮਰਜ਼ੀ ਵੱਡਾ ਨਕਸ਼ਾ ਬਣਾ ਲਓ ਤੁਸੀਂ ਸਾਡੀ ਜਦੋਂ ਪਹਿਲੇ ਗੱਲ ਹੋ ਰਹੀ ਸੀ ਤੁਸੀਂ ਇੱਕ ਬਹੁਤ ਵਧੀਆ ਮੈਟਾਫੋਰ ਯੂਜ਼ ਕੀਤਾ ਸੀ ਅਮੈਂਡਮੈਂਟ ਅਤੇ ਕੰਪਰੋਮਾਈਜ਼ ਨੂੰ ਲੈ ਕੇ ਕਿ ਤੁਸੀਂ ਇੱਕ ਕੋਠੀ ਲੈਣ ਜਾਂਦੇ ਹੋ ਮੈਂ ਚਾਹਾਂਗੀ ਤੁਸੀਂ ਉਹ ਸਾਡੇ ਵਿਊਅਰਸ ਲਈ ਪਲੀਜ਼ ਇੱਕ ਵਾਰੀ ਫਿਰ ਰਿਪੀਟ ਕਰੋ ਕਿਸ ਤਰ੍ਹਾਂ ਸੀ ਮਤਲਬ ਤੁਸੀਂ ਕਹਿ ਰਹੇ ਸੀ ਕਿ ਅਗਰ ਆਪਾਂ ਕੰਪੇਅਰ ਕਰਨਾ ਹੋਏ ਕਿ ਅਮੈਂਡਮੈਂਟਸ ਇਨ ਨੈਗੋਸ਼ੀਏਸ਼ਨਸ ਹੈ ਨਾ ਕਿ ਕਿਸਾਨ ਕੀ ਮੰਗ ਰਹੇ ਹੈ ਅਤੇ ਉਹਨਾਂ ਨੂੰ ਜਵਾਬ ਕੀ ਸੁਣਨ ਨੂੰ ਮਿਲ ਰਿਹਾ ਹੈ ਤੁਸੀਂ ਕੋਠੀ ਲੈਣ ਜਾਂਦੇ ਹੋ
है ना, फर्ज़ करो ते तुहानू दूजे पासे ओह कहिंदे आ कि कोठी की थां ते तुसीं दो गमले लै लो, है ना, ते इहो जी चीज़ हो रही है। सो आई थॉट दैट वाज़ अ वेरी गुड मेटाफोर, जिस तरह अमेंडमेंट दी गल आंदी है। उदों भी उत्थे होया सीगा, एक्चुअली इट टर्न्स आउट दैट समहाउ दी अदर जदों इह कीता गया ना कि लो जी तुसीं फिक्र ना करो, तुसीं जमीन छड्ड दिओ, तुहानू इत्थे बड़ी अच्छी जगह शहर दे विच कोई कोठियां ते बना दे कर देंगे, ते उदों कुछ किसानां ने चर्च नूं अग लाती सीगी और रेलवे इंप्लाइज ने स्ट्राइक करती। समहाउ लिटल बिट ऑफ वायलेंस जिहड़ी सी ना ओह वाज देयर सिंपली बिकॉज मोर लाइक रिटेलिएशन, यू नो। ऑन द अदर हैंड फ्रॉम दैट पॉइंट ऑफ व्यू दिस एजिटेशन इज वेरी पीसफुल एंड रिमार्केबली सो पीसफुल एंड गोइंग ऑन एग्जैक्टली द वे इट शुड बी। अदर पैरेलल इज दिस इन द बिगिनिंग जो अजीत सिंह वेले जो तीन चार लैक्चर दे हटे ना तो उन्होंने कहा भी जिमें अलग अलग शहर च रावलपिंडी होया, सरगोधा होया, लाहौर होया, उत्थे भी आप इदा कट करिए जिमें हूँ यू नो महापंचायत हो रही ने। जो हो 33 प्लेसिस उत्ते जिमें कहते महापंचायत हुई समहाउ द अदर अजीत सिंह की ओरेटरी और यदि सीधी चोट उन्होंने सीने लगती थी जो बोलते सन क्योंकि खुद जिम्मेदार सन गए और एवेंचुअली ऑफकोर्स ही बिकेम इंस्पीरेशन फॉर पंक सिंह सो मनी मोर। तो इन्होंने कहा जाता से 19-12 भी तुम लैक्चर दो। होया कि अनदर पैरेलल जात पात हिंदू सिख मुसलमान जिन करते स्प्रेड कर दी कभी चलेगी, बिल्कुल उही चीज़ इतने मैनीफेस्ट हो रही है इस सिंह बोर्ड से। हर तरह के निके मोटे गुस्से गिले जैलसी दे ट्रांसेंडेड दोस, हर वो बंदा एक तरह की ऐसी अपनता दे नाल विचर रहा है। भैन जी तुम्हें की चाहिए, तुम्हें की चाहता, ओदे नाल नेड़ता इन्नी आ गई। ऑल वॉल द प्रेजुडिसेस डिसअपीयर्ड ऑफ ड्यू टू सम जेलसीज, ड्यू टू सम रेशियल, ड्यू टू सम रिलीजियस, ऑल आर हैज बीन ट्रांसेंडेड। दैट इज ए मोस्ट रिमार्केबल अचीवमेंट ऑफ दिस मूवमेंट एंड इट। हाँ जी, I mean, sir, तुसी remarkable दी गाल कर रहे हो। I mean, it's not even just the movement, right? Movement दा विच ता सानू वेखनू, खुद मैनू वेखनू मिलिया, इदां दे शॉपकीपर सीगे जो मोर्चे दे विच उन्हां दी दुकानां सीगियां, जिन्हां ने सानू बयान दिता कि इत्थे ता इदां दे लोकी आ रहे कि जदों एक दे कोल कुछ लैके जांदे उन्हां दे कोल पैसे नहीं हुंदे, दूजा कहिंदा मैं इहदे पैसे दे दांगा। मतलब इन्ना हो रहा है तो चलो छोटी लैवल ते, उत्थे ता पंजाब हरियाणा दी जदों गल आंदी है YSL नूं लैके पानी नूं लैके, उत्थे तां इह वी कहा जा रहा है कि देखो जी हरियाणा नूं जदों पानी दी लोड़ होएगी ना, पंजाब दे विच पिंडों लोकी कह रहे कि साडा पानी आपां खुद उहनां नूं दांगे। लाइक छोटे तो छोटे तो लैके वड्डे लैवल तक एकता इन्नी वध गई है कि लोकी मतलब देर नॉट ईवन कंसर्न अबाउट टुडे, देर लुकिंग इन द फ्यूचर कि मोर्चे तो बाद भी ये एकता आपां मेनटेन करनी है कि साढ़े तो मसी जाके इस तरह की यूनिटी आई है साढ़े विच। बिल्कुल, फ्रांस वॉज कंसिडर द लैबोरेटरीज फॉर गवर्नमेंट। कार्डी मापासा ने एक नावल लिखा सी, तुम्हें याद होना है, उहदे विच जिहड़ी स्टोरी दा सीरियस प्लाट कुछ इस तरह सी कि उन्हें डीप इनसाइड जिहड़ियां प्रोफाउंडली हिडन इमोशन सी अ गुडनेस एंड आल थिंग ऑफ मैन यू नो ह्यूमन दे वह बाहर लियांदियां। कहिंदे ने उहदे नावल ने ऐसा ऐसा काम गुजरिया जिहड़े कि बड़े बड़े पार्लीमेंट दे ला नहीं कर गुजरे। बिल्कुल इस एजिटेशन ने साड़ी इंसानियत दी अंदर छुपी हुई वरिया तो लताड़ी हुई इदा दे रूल्स की हुई उन्हों अगां आज़ादी बख्शी, तो आके पता लगता है कि असली इंसानियत, असली ह्यूमन प्यार, असली चीज़ है कि इहदी ए बड़ी वड्डी कंट्रीब्यूशन है। मैं एक जगह सुन रहा सी उत्थे पता मनजीत सिंह पता की ने कहा एक किसान यूनिवर्सिटी बन गई है। ਵੱਡੀਆਂ ਵੱਡੀਆਂ ਯੂਨੀਵਰਸਿਟੀਆਂ ਦੇ ਮੁਕਾਬਲੇ 'ਚ ਇਹਦੀ ਐਜੂਕੇਸ਼ਨ ਫਾਰ ਐਕਸਲੈਂਸ ਹੈ। ਯੂਨੀਵਰਸਿਟੀਆਂ ਦੇ ਬੰਦੇ BA ਕਰਨ ਆਉਂਦੇ ਨੇ, ਇਫ ਯੂ ਆਰ ਬੋਰਨ ਇਨਹੈਰਿਟਰੀ ਕਲੈਵਰ, ਪੜ੍ਹਨ ਤੋਂ ਬਾਅਦ ਯੂ ਬਿਕਮ ਕਲੈਵਰ ਸਟਿਲ, ਯੂ ਕੈਨ ਸਪਿਟ ਹੇਅਰਸ ਬੈਟਰ, ਯੂ ਕੈਨ ਰੈਸ਼ਨਲਾਈਜ਼ ਯੂਰ ਥਿੰਗਸ ਬੈਟਰ, ਵਿਚ ਇਜ਼ ਵਾਈ ਈਵਨ ਅਮੈਰੀਕਾ 'ਚ ਬੜੇ ਬੜੇ ਅਟਾਰਨੀ ਪ੍ਰੋਫੈਸ਼ਨਲ ਉਹ ਹਲੇ ਵੀ ਆਪਣੀ ਜ਼ਮੀਰੋਂ ਬੜੇ ਨੀਵੇਂ ਜਿਹੇ ਨੀਚੇ ਨੇ। ਦੇਅਰ ਐਜੂਕੇਸ਼ਨ ਕੁਡ ਨਾਟ ਟਰਾਂਸਫਾਰਮ ਦੈਮ। ਉਹ ਯੂਨੀਵਰਸਿਟੀ 'ਚ ਪੜ੍ਹੇ ਨੇ ਬੜੀ ਬੜੀ ਯੇਲ ਹਾਰਵਰਡ 'ਚ, ਯੈਟ ਦੇ ਸਟਿਲ ਆਰ ਨਾਟ ਰੀਅਲ ਹਿਊਮਨ ਬੀਇੰਗ। ਹਾਊਐਵਰ
ਇੱਕੋ ਇੱਕ ਯੂਨੀਵਰਸਿਟੀ ਦੁਨੀਆਂ 'ਚ ਕੜੀ ਹੋ ਗਈ ਹੈ, ਉਹ ਹੈਗੀ ਕਿਸਾਨ ਯੂਨੀਵਰਸਿਟੀ ਸ਼ਿਕਾਗੋ 'ਚ। ਇਹਨੇ ਉਹ ਕਰ ਗੁਜ਼ਰਿਆ, ਇਹਨੇ ਉਹ ਚੀਪ ਕਰ ਦੁੱਕੀ ਹੈ, ਦੁਨੀਆਂ ਦੀਆਂ ਬੈਸਟ ਯੂਨੀਵਰਸਿਟੀਆਂ ਹਾਰਵਰਡ ਕੈਂਬਰਿਜ ਸਭ ਪਿੱਛੇ ਛੱਡਤੀਆਂ। ਔਰ ਇਹ ਉਹ ਯੂਨੀਵਰਸਿਟੀ ਹੈ ਜੇ ਕਿਸੇ ਨੇ ਟ੍ਰੇਨਿੰਗ ਲੈਣੀ ਹੈ ਅਸਲੀ ਹਿਊਮੈਨਿਟੀ ਦੀ, ਉਹ ਉੱਥੇ 4 ਦਿਨ ਜਾ ਕੇ ਲੈ ਕੇ ਦੇਖੋ, ਉੱਥੇ ਬਹਿ ਕੇ ਦੇਖੋ, ਉਹਨਾਂ ਨਾਲ ਬਹਿ ਕੇ ਦੇਖੋ, ਤੁਹਾਡਾ ਅੰਦਰਲਾ ਨਾਮ ਚਮਕ ਉੱਠੇ, ਤੁਹਾਨੂੰ ਅਸਲੀਅਤ ਮਿਹਨਤ 'ਚ ਸਦਾ ਆਉਂਦੀ ਪ੍ਰਤੀਤੀ ਠਰਮਾ, ਅਤੇ ਉਹ ਪਰਮਾਤਮਾ ਜਸ ਪਾਉਣ ਆਪ ਮੁਹਾਰਜ ਜੀ ਕਰੇਗਾ। ਜਿਸ ਤਰ੍ਹਾਂ ਦੀ ਗੱਲਾਂ ਆਪਾਂ ਹਾਲੇ ਤੱਕ ਕੀਤੀਆਂ, ਭਾਵੇਂ ਉਹ ਏਕਤਾ ਦੀ ਹੋਏ, ਭਾਵੇਂ ਉਹ ਕਿਸ ਤਰ੍ਹਾਂ ਤੁਸੀਂ ਇੱਕ ਛੋਟੇ ਸਮਾਲ ਮੈਨ ਨੂੰ ਇੱਕ ਵੱਡੀ ਪਾਵਰ ਦੇ ਖਿਲਾਫ ਖੜ੍ਹੇ ਕਰਕੇ ਉੱਥੇ ਵੀ ਜੀਤ ਹੋ ਰਹੀ, ਮੈਂ ਤਾਂ ਕਹਾਂਗੀ ਜੋ ਹਾਲੇ ਤੱਕ ਵੀ ਹੋਇਆ ਉਹਦੇ ਵਿੱਚ ਵੀ ਜੀਤ ਹੈ ਇੱਕ ਕਿਸਮ ਦੀ। ਇਹ ਜੋ ਹਾਲੇ ਤੱਕ ਜਿਸ ਪੀਸਫੁਲ ਤਰੀਕੇ ਨਾਲ ਇਹ ਮੋਰਚਾ, ਇਹ ਅੰਦੋਲਨ ਅੱਗੇ ਵਧਿਆ, ਉਹਦੇ ਵਿੱਚ ਵੀ ਸਾਨੂੰ ਜੀਤ ਪ੍ਰਾਪਤ ਹੋਈ ਹੈ ਮੈਂ ਕਹਾਂਗੀ, ਅਤੇ ਹਾਲੇ ਤਾਂ ਇਹ ਅੱਗੇ ਵਧਣਾ ਹੈ। ਬਟ ਇੱਥੇ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਸਾਨੂੰ ਰੁਕਣਾ ਪੈ ਰਿਹਾ ਸਰ, ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਵਿਊਅਰਸ ਤੁਸੀਂ ਵੀ ਜੁੜੇ ਰਹੋ, ਤੁਹਾਡੇ ਨਾਲ ਵੀ ਗੱਲ ਕਰਾਂਗੇ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਏ ਹਾਂ। ਗੱਲ ਹੋ ਰਹੀ ਹੈ ਸਰਦਾਰ ਅਜੀਤ ਸਿੰਘ ਜੀ ਦੀ ਪਗੜੀ ਸੰਭਾਲ ਜੱਟਾ ਮੂਵਮੈਂਟ ਦੀ, ਅਤੇ ਕਿਸ ਤਰ੍ਹਾਂ ਅੱਜ ਜਿੱਥੇ ਇੱਕ ਇਤਿਹਾਸਿਕ ਹਿਸਟੋਰਿਕ ਕਿਸਾਨ ਅੰਦੋਲਨ, ਜਨ ਅੰਦੋਲਨ ਦਿੱਲੀ ਦੇ ਆਲੇ ਦੁਆਲੇ ਬੈਠਿਆ ਹੋਇਆ, ਅਤੇ ਇੰਟਰਨੈਸ਼ਨਲੀ ਉਸ ਅੰਦੋਲਨ ਦੀ ਆਵਾਜ਼ ਅੱਜ ਸੁਣੀ ਜਾ ਰਹੀ ਹੈ, ਕਿ ਆਪਾਂ ਕੀ ਸਿੱਖ ਸਕਦੇ ਹਾਂ, ਕੀ ਪੈਰਲੈਲਸ ਕੰਪੈਰੀਜ਼ਨਸ ਡਰਾ ਕਰ ਸਕਦੇ ਹਾਂ ਉਸ ਪਗੜੀ ਸੰਭਾਲ ਜੱਟਾ ਮੂਵਮੈਂਟ ਦੀ ਅਤੇ ਅੱਜ ਦੀ ਜਨ ਅੰਦੋਲਨ ਦੀ। ਸਾਡੇ ਨਾਲ ਜੁੜੇ ਹਨ ਡਾਕਟਰ ਸੁਖਮੰਦਰ ਸਿੰਘ ਜੀ, ਕੈਲੀਫੋਰਨੀਆ ਤੋਂ ਸਾਨੂੰ ਜੁਆਇਨ ਕਰੇ। ਸਰ ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਸਵਾਗਤ। ਸਰ ਸਿਮਿਲੈਰਿਟੀਜ਼, ਕੰਪੈਰੀਜ਼ਨਸ, ਦੇਰ ਇਜ਼ ਐਂਪਲ ਕੰਪੈਰੀਜ਼ਨਸ, ਐਂਡ ਯੂ ਨੋ ਦੇਰ ਇਜ਼ ਕੁਛ ਇਹੋ ਜਿਹੀ ਚੀਜ਼ਾਂ ਹੈ ਜੋ ਮੈਂ ਸਪੈਸੀਫਿਕਲੀ ਫੋਕਸ ਕਰਨਾ ਚਾਹੁੰਦੀ ਹਾਂ ਤੁਹਾਡੇ ਨਾਲ, ਖਾਸ ਕਰਕੇ ਜੋ ਵੱਡੇ ਲੈਸਨਸ ਆਪਾਂ ਸਿੱਖ ਸਕਦੇ ਹਾਂ ਵੈਨ ਵੀ ਕੰਪੇਅਰ ਉਹ ਪਗੜੀ ਸੰਭਾਲ ਜੱਟਾ ਮੂਵਮੈਂਟ 1907 ਦੀ, ਉਹ 3 ਬਿੱਲ ਜੋ ਬ੍ਰਿਟਿਸ਼ ਨੇ ਉਸ ਟਾਈਮ ਪਾਸ ਕੀਤੇ ਸੀ, ਅਤੇ ਅੱਜ ਦੀ ਡੇਟ ਦੇ ਵਿੱਚ ਜੋ ਭਾਰਤ ਸਰਕਾਰ ਕਰ ਰਹੀ ਹੈ, ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਬਟ ਕੁਝ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ, ਉਹਨਾਂ ਦੇ ਵੀ ਵਿਚਾਰ ਸੁਣ ਲੈਂਦੇ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਆਨ ਏਅਰ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਅਸ਼ਮੀਤਾ ਜੀ। ਸਤਿ ਸ਼੍ਰੀ ਅਕਾਲ ਜੀ, ਤੇ ਬਹੁਤ ਹੀ ਸਤਿਕਾਰਯੋਗ ਡਾਕਟਰ ਸੁਖਮਿੰਦਰ ਸਿੰਘ ਜੀ, ਐਂਡ ਵਿਊਅਰਸ ਨੂੰ ਵੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਹਰਦੇਵ ਸਿੰਘ ਬੋਲ ਰਿਹਾ। ਜਿਸ ਤਰ੍ਹਾਂ ਜੀ ਜੀ, ਹਾਂਜੀ ਸਰ, ਤੁਸੀਂ ਆਨ ਏਅਰ ਹੋ, ਦੱਸੋ। ਹਾਂਜੀ ਹਾਂਜੀ, ਡਾਕਟਰ ਸੁਖਮਿੰਦਰ ਸਿੰਘ ਹੈਗੇ ਨੇ ਤੁਹਾਡੇ ਨਾਲ? ਹਾਂਜੀ ਹਾਂਜੀ, ਉਹ ਤੁਹਾਨੂੰ ਸੁਣ ਪਾ ਰਹੇ। ਹਾਂਜੀ, ਓਕੇ ਓਕੇ ਓਕੇ। ਹਾਂ, ਮੈਂ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਵਾ, ਅਤੇ ਜਿਸ ਤਰ੍ਹਾਂ ਸਮਝ ਵੀ ਲੱਗਦੀ ਆ ਕਿ ਜਿਹੜਾ 1907 'ਚ ਕਿਸਾਨ ਅੰਦੋਲਨ ਸੀਗਾ ਅਤੇ ਹੁਣ ਵਾਲਾ ਅੰਦੋਲਨ ਆ ਜਿਹੜਾ, ਇਹ ਆਲਮੋਸਟ ਸਿਮੀਲਰ ਨੇ। ਉਸ ਵੇਲੇ ਵੀ ਸਾਰੀਆਂ ਇਹ ਜਾਤੀਆਂ ਵਸਤੀਆਂ ਸੀਗੀਆਂ ਪੰਜਾਬ ਵਿੱਚ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਹੁਣ ਵੀ ਹੈਗੀਆਂ ਨੇ। ਪਰ ਹੁਣ ਜਦੋਂ ਕਿ ਜਿਹੜੀ ਗੌਰਮੈਂਟ ਆ ਮਿਸਟਰ ਮੋਦੀ ਅਤੇ ਸਾਰੀ ਉਹਨਾਂ ਦੀ ਐਡਮਿਨਿਸਟ੍ਰੇਸ਼ਨ, ਈਵਨ ਐਗਰੀਕਲਚਰ ਮਿਨਿਸਟਰ ਨਰਿੰਦਰ ਤੋਮਰ, ਇਹ ਸਭ ਕੁਛ ਇਸ ਗੱਲ 'ਤੇ ਹੀ ਜ਼ੋਰ ਦੇ ਰਹੇ ਨੇ ਕਿ ਇਹ ਅੰਦੋਲਨ ਸਿਰਫ ਪੰਜਾਬ ਦੇ ਕਿਸਾਨ ਹੀ ਕਰ ਰਹੇ ਨੇ, ਬਾਕੀ ਹੋਰ ਨਾਲ ਨਹੀਂ ਗੇ। ਹੈਲੋ, ਹਾਂਜੀ ਹਾਂਜੀ ਹਾਂਜੀ, ਮੈਂ ਇੱਥੇ ਡਾਕਟਰ ਸਾਹਿਬ ਇੱਕ ਪੜ੍ਹਨੀ ਚਾਹੁੰਦਾ। ਇਹ ਸਾਡੀ ਕਮਲਾ ਹੈਰਿਸ ਜਿਹੜੀ ਵਾਈਸ ਪ੍ਰੈਜ਼ੀਡੈਂਟ ਬਣੀ ਆ, ਉਹਦੀ ਨੀਸ ਆ ਮੀਨਾ ਹੈਰਿਸ, ਉਹਨੇ ਇੱਕ ਟਵੀਟ ਕੀਤਾ ਸੀ 5 ਫਰਵਰੀ ਨੂੰ ਜੀ, ਆਈ ਡੋਂਟ ਨੋ ਹਾਊ ਸ਼ੀ ਨੋਜ਼ ਆਵਰ ਕਲਚਰ ਬੈਟਰ ਦੈਨ ਅਸ, ਔਰ ਮੈਂ ਉਹ ਪੜ੍ਹ ਕੇ ਦੱਸਾਂ ਤੁਹਾਨੂੰ। ਦਿਸ ਇਜ਼ਨਟ ਜਸਟ ਅਬਾਊਟ ਐਗਰੀਕਲਚਰ ਪਾਲਿਸੀ, it is also about the persecution of a vocal religious minority.
ਇੱਕ ਤੇ ਕਿਹੜੇ ਬਾਰੇ ਕਿਹਦੀ ਵੋਕਲ ਰਿਲੀਜੀਅਸ ਮਿਨੋਰਿਟੀ ਬਾਰੇ ਉਹਨੇ ਟਾਰਗੇਟ ਕੀਤਾ ਤੇ ਅੱਗੇ ਲਿਖਤੀ ਇਟ ਇਜ਼ ਪੁਲਿਸ ਵਾਇਲੈਂਸ militant nationalism and attacks on labor rights it is global authoritarianism don't tell me to stay out of your affairs these are all of our issues ji us vele angrezan vaste te ni si sikhi target ni si ge kyunki hun jadon eh saadi modi sarkar jehdi rss di kehlo branch a hindu national sar banona chahundi a te eh sikhan nu bar bar har cheez te hi sikhan nu target kar और परसों हूँ जरा एक होर गल हुई है ननकाणा साहब साके से भी उत्थे नहीं जान दिता शायद सिकट के सिख जड़े ने पंजाब के किसान ज्यादा सिख ने उ इस मोर्चे नू लीड कर रहे हैं इस देर डिफरेंस फ्रॉम दैट मूवमेंट एंड दिस मूवमेंट ब्रिंग समथिंग आउट इन इट प्लीज जी थैंक यू सो मच हरदेव सिंह जी हमेशा कॉल करके तुम इन्ने वधिया पॉइंट साडे नाल रखते हो डॉक्टर साहब हाँ जी Singh, your point is well taken. However, you must also see ke edi spread current movement di all the way to Kerala, Maharashtra, duje kitthon tak bande aa rahe ne, eh spread kar gayi hai. Inna da eh attempt to label it only Sikh movement is actually failing. Ji. Now, coming back to Ajit Singh. Ajit Singh studied law at Bareilly, which is in UP. Ji. He moved to Maharashtra. Ji. Then there was Kangs Bihari, Atal Bihari Jai, well known that Gangadhar Tilak. They were also one of the freedom martyr. He joined with them Ji. Right when he was down the south. Ji. And then when he left India, now by the way, there's something, let me bring it up. In Rawalpindi, when Ajit Singh gave a very strong lecture, he said, Marno mar jange, lekin asi enu continue karange, kyunki ਕਿਸੇ ਵੀ ਅਜੀਟਨ ਦੇ ਵਿੱਚ ਜਦੋਂ ਗਵਰਨਮੈਂਟ ਬਹੁਤ ਜ਼ਿਆਦਾ ਪ੍ਰੈਸ਼ਰ ਪਾਵੇ ਤਾਂ ਉਹ ਥੋੜ੍ਹੇ ਬੰਦੇ ਡਿਸਕਰੇਜ ਹੋਣ ਦੀ ਕੋਸ਼ਿਸ਼ ਕਰਦੇ ਨੇ ਉਹਨੇ ਜੋ ਪੜ੍ਹਿਆ ਨਾ ਮਰਨੋ ਤੋਂ ਜੀਨ ਪੈੜਾ ਹੋ ਕੇ ਬਲਹਾਰਿਓ ਪਗੜੀ ਸੰਭਾਲ ਜੱਟਾ ਪਗੜੀ ਸੰਭਾਲੋ ਉਹਨੂੰ ਅਜੀਤ ਸਿੰਘ ਨੂੰ ਕਿਹਾ ਗਿਆ ਕਿ ਡਿਸੀਡੈਂਟ ਹੈ ਔਰ ਸਡੀਸ਼ੀਅਸ ਅਪਰੋਚ ਹੈ ਇਹਦੀ ਲੈਕਚਰ ਦੀ ਤੇ ਇਹਨੂੰ ਤੇ ਲਾਲਾ ਲਾਜਪਤ ਰਾਏ ਨੂੰ ਮਾਂਡਲੇ ਬਰਮੇ ਭੇਜ ਦਿੱਤਾ ਬਰਮਾ ਵਾਜ ਪਾਰਟ ਆਫ ਇੰਡੀਆ ਐਟ ਦੈਟ ਟਾਈਮ pretty soon jehda agitation bajaye ke thanda penda hor tez ho gaya thalle tak chala gaya angrezan nu chatpat ohna nu wapas bulana paya bilkul isse tarah hi parallel itthe eh hai sikhan nu label la ke kade kehna ji khalistani hai kade kehna ji flane hai karke lekin bawajood de sab de bilkul nahi hoya balki haryane de jatt ਸਾਡਾ ਛੋਟੇ ਭਰਾ ਬਣ ਕੇ ਇਕੱਠੇ ਆ ਰਲੇ ਉਦੋਂ ਬਾਅਦ ਜਿਹਨੂੰ ਪਤਾ ਰਕੇਸ਼ ਤੇ ਆਖੀਏ ਨੇ ਤੇ ਇਹ ਇਸੇ ਤਰ੍ਹਾਂ ਹੀ ਨਾ ਇਹ ਮੂਵਮੈਂਟ ਤਨ ਮੈਂ ਵਨ ਮੋਰ ਮਿੰਟ ਲੈਟ ਮੀ ਟੈਲ ਯੂ ਜੀ ਜੀ ਪਲੀਜ਼ ਅਜੀਤ ਸਿੰਘ ਵਾਸ ਸਕਸੈਸਫੁਲ ਇਨ ਮੇਕਿੰਗ ਦ ਮੂਵਮੈਂਟ ਫਾਰ ਜਸਟਿਸ ਹੀ ਵਾਸ ਆਫਟਰ ਦ ਜਸਟਿਸ ਟੂ ਦ ਹਿਊਮੈਨਿਟੀ ਜੀ ਹੀ ਲੈਫਟ ਇੰਡੀਆ ਬਿਕਾਜ਼ ਕੈਨ ਟੂ ਇਰਾਨ ਦੈਨ ਫਾਰ 14 ਈਅਰਸ he was back in Europe 18 years he spent in Brazil Ji. during all this time he was lecturing he was on the television he was on the radio he even printed a paper he met Lala Hardayal even in Gadar movement 1918 Ji. he Ji. connected with them Ji. he became this movement not just national he Ji. made it an international that wherever basic human rights are enslaved Ji. in those days British government was colonizing and enslaving his whole approach was on the freedom and enslavement so therefore same way this movement which is actually founded on pure justice and on the sweat of those person who never indulge in bribery kade jatt ne ki bribery kar leni hai bhai kinni saaf sutri clean zindagi vartanda hai te ohnu ya kutna pave te ohdi zameer uth khadandi hai aur justice de khatir eh itna jehdi spread ho chuki hai jive ohne Kamala Harris di niece ne kiya eh te hun edda ban rahi hai it is a fight whereas on one hand justice and cry for human rights is Ji. fast spreading even beyond India's borders Ji. so therefore ek kithon tak roki ja sakdi hai hun is vele and as far as your attempt
the more they try to narrow it, the more try to suppress it, the more it will find. Absolutely. There's a good old saying, Guru Gobind Singh Maharaj, the background somebody wrote, as it became darker, his spirit brighter, faster, and more brighter. ਜਿਵੇਂ ਜਿਵੇਂ ਉਹਨਾਂ ਦਾ ਤੇਰੇ 'ਚ ਹਨੇਰਾ ਜਾ ਰਿਹਾ ਸੀ, ਉਵੇਂ ਤੇ ਕੁਝ ਸਪਿਰਿਟ ਹੋਰ ਬ੍ਰਾਈਟ ਹੋ ਕੇ ਚਮਕੀ ਅਤੇ ਹੋਰ ਬ੍ਰਾਈਟ ਹੋ ਕੇ ਚਮਕੇਗੀ, ਤੁਸੀਂ ਦੇਖ ਲੈਣਾ, ਔਰ ਇਹਦਾ ਅਖੀਰ ਤੇ ਰਿਜ਼ਲਟ ਜਿਹੜਾ ਹੋਏਗਾ ਉਹ ਚੰਗਾ ਹੀ ਹੋਏਗਾ। अमेजिंग सर, मैं तो सिर्फ एक ही चीज़ कहना चाहती हूँ इतने कि पगड़ी संभाल जट्टा मूवमेंट के कुछ वड्डे नाम जिदा सरदार अजीत सिंह जी दे जिन्हों की आप गल कर रहे हैं, बट आज दी डेट दे विच ये जो जन अंदोलन है इन्हों का कोई एक लीडर नहीं है, ये तो होर भी इस चीज़ को होर स्ट्रेंथन करता है। भावें तुसी आउटसाइडर्स नू देख लो, भावें पॉप स्टार रियाना हैगी, मीना हैरिस, ग्रेटा थनबर्ग, जिन्हों एक कहा जा रहा है कि तुहानू जानकारी नहीं हैगी, तुसी दखल अंदाजी ना करो साडे इंटरनल मसलों के, क्लीयरली उन्होंने स्टेटमेंट्स ये दस दी हैं सानू, उन्होंने बथेरी जानकारी है। बट ईवन इंडिया दे विच जो लोग सिर्फ अपना एक नॉमिनल रोल निभा रहे हैं वह हूँ लीडर बन चुके, भावें वह दिशा रवि लै लो, भावें वह मनदीप पूनिया लै लो, भावें वह लखा सिधाना, जिदी जिदा भी तुसी सोचते हो बारे, वह यूथ नू किस तरह एनरजाइज कर रहा है, ये हूँ फेसिस बन चुके। आई मीन इस अंदोलन के तो लीडर ही किन्ने सारे है, जो किसान यूनियन लीडर हैं उन्हें तो गल ही नहीं आपां कीती किन्ने सियाणप दे नाल इस चीज़ नू अगे लैके जा रहे। एक होर छोटी जी ब्रेक लई रुकदे आ, व्यूअर्स तुसी साडे नाल इस तरह बने रहो, तुहाडी कॉल्स जरूर चुकांगे ब्रेक तो उस पार। ब्रेक तो बाद एक बार फिर साइन का स्वागत। गल हो रही है सरदार अजीत सिंह जी दी फ्रीडम फाइटर, जिन्होंने ना कि सिर्फ किसानों के हक दे लड़ाई शुरू की, पगड़ी संभाल जट्टा मूवमेंट शुरू की, लहर आज़ादी दी शुरू की। मैं तो कहांगी जो भारत अज जेदी आज़ादी आप मनांदे आ ओदी भी देन किथे ना किथे सरदार अजीत सिंह नू जरूर जानी चाहिए है। डॉक्टर सुखमंदर सिंह जी साडे नाल जुड़े हैं। सर सब तो पहले थैंक यू सो मच, तुसी इन्ने मैं कहांगी डिटेल्ड तरीके नाल जो हिस्टरी दे मतलब नुआंसेस हैगे ना, जो छोटी छोटी बरीकियां चीज़ा हैगी साडे इतिहास दे विच जो किथे होर सिचुएशन विच शायद ना पता लगदियां, अज इस मोर्चे करके तुहाडे नाल जुड़ के सानू पता लग रही है। सो थैंक यू फॉर दैट सर। क्वेश्चंस कॉमेंट्स मेरे को हले भी बहुत है तुहाडे तो पुछने, बट कॉलरस तुहाडे नाल जुड़ के गल करना चाहते, सुन लेने उन्होंने विचार। सत श्री अकाल, तुसी ऑन एयर हो। हाँ जी, सत श्री अकाल अश्मिता जी, मैं डॉक्टर बाजवा शिकागो तो बोल रहा हूँ। हाँ, वेलकम डॉक्टर बाजवा जी, ऑलवेज गुड टू हैव यू। दसो तुहाडा की क्वेश्चन कॉमेंट है। मैं डॉक्टर सुखविंदर सिंह जी होणगे ना हले? हाँ जी हाँ जी, ही इज ऑन एयर, वो तुहानू सुन सकदे आ। छोटा जिहा सवाल पुछना, बाकी मैं सारा सुन रहा सी, बहुत चंगी तरह उन्होंने पुरानी पगड़ी संभाल चिट्टा कीती है, पर मैं तो अज एक नवी चीज मैं अज सोच रहा सी जी, जिमें तोमर साहब ने अज कहा भी भीड़ है वो सानू नहीं हटा सकती, पर तुसी सानू दसो ये बिलों के एंटी की है। चलो वो तो सारिया गल् है भी एंटी तो उन्होंने दस बारह मीटिंग च किसान एक्सपर्ट्स इकानमिस्ट उन्होंने आमने सामने भी दस चुके हैं, तो बाकी लोगों ने आल ओवर द वर्ल्ड बहुत प्रिंट मीडिया च भी लिखे। हुण मेरा क्वेश्चन यह आता है, और सोध की गल करते डॉक्टर साहब भी, तो मैं उत्थे कहना चाहना कि मेरे एक मन च है भी एक तरीका है सोध का जी, वो इस तरह है कि जेडे इन्होंने तीन बिल बनाए जां तो एक चौथा बिल बना देन जेड़ा इन्होंने तिना नू सुपरसीड करे ऑन सर्टन थिंग्स, और जां जिथे भी एग्रीकल्चर प्रोड्यूस की प्राइस है जां रिमोनरेटिव प्राइस है उहदे विच MSP इंडक्ट करती जाए। सो मैं सोचता सी भी इस तरह करन भी एक चौथा बिल बनाउन, डॉक्टर साहब दा मैं ओपीनियन लऊंगा जी जी जी, भी चौथे बिल दे विच जिथे ते जिथे उहदी कीमत दी गल आउंदी है उहनू कर देण MSP ब्रैकेट विच स्वामीनाथन फार्मूला। जिहड़ी कॉन्ट्रैक्ट फार्मिंग है उहनू रख लो, पहले भी चलती सी हुण भी चलती है, पर जिहड़ा उत्थे लिखिआ रिमुनरेटिव प्राइस उहनू MSP आर मोर दे विच कन्वर्ट कर।
ਜੀ ਜੀ ਇਸ ਤੋਂ ਬਾਅਦ ਨੰਬਰ 3 ਦੇ ਵਿੱਚ ਜਿਹੜੇ ਆਊਟਸਾਈਡ ਟ੍ਰੇਡਰਸ ਹਨ ਇੰਟਰਾ ਇੰਟਰ ਸਟੇਟ ਉਹਨਾਂ ਨੂੰ ਆਉਣ ਦਿਓ ਜੀ ਪਰ ਉਹਨਾਂ ਦੇ ਇਹ ਕਹਿ ਦਿਓ ਵੀ ਜੇ ਤੁਸੀਂ ਖਰੀਦੋਗੇ ਤਾਂ ਤੁਸੀਂ MSP ਤੇ ਖਰੀਦੋਗੇ ਜੀ ਅਗਰ ਤੁਸੀਂ ਨਹੀਂ ਖਰੀਦੋਗੇ ਤੁਸੀਂ ਕੋਈ ਇੰਪੋਰਟ ਲਾਇਸੈਂਸ ਲਓ ਤੇ ਇੱਕ ਐਫੀਡੇਵਿਟ ਦਿਓ ਕਿ ਇਹ ਜਿਹੜਾ ਫੂਡ ਹੈ ਰਾਈਸ ਹੈ ਵੀਟ ਹੈ ਦਾਲਾਂ ਹੈ ਇਹ ਸਾਡੇ ਕੰਟਰੀ ਦੇ ਵਿੱਚ ਅਵੇਲੇਬਲ ਨਹੀਂ ਹੈ ਅਗਰ ਉਹ ਝੂਠ ਮਾਰੇ ਤਾਂ ਉਹਨੂੰ ਪੈਨਲਟੀ ਬਹੁਤ ਸਟ੍ਰਿਕਟ ਰੱਖਣੀ ਚਾਹੀਦੀ ਥੈਂਕ ਯੂ ਡਾਕਟਰ ਬਾਜਵਾ ਜੀ ਸੌਰੀ ਟਾਈਮ ਸਾਡੇ ਕੋਲ ਜ਼ਿਆਦਾ ਨਹੀਂ ਰਹਿ ਗਿਆ ਕਾਲਰਸ ਤੋਂ ਹੋਰ ਵੀ ਮੈਂ ਸੁਣਨਾ ਚਾਹੁੰਦੀ ਡਾਕਟਰ ਸੁਖਮੰਦਰ ਸਿੰਘ ਜੀ ਤੁਹਾਡਾ ਕੀ ਖਿਆਲ ਹੈ ਜੋ ਡਾਕਟਰ ਬਾਜਵਾ ਨੇ ਸੁਜੈਸ਼ਨ ਦਿੱਤੀ ਖਾਸ ਕਰਕੇ ਜਿੱਥੇ ਚੌਥੀ ਇੱਕ ਬਿੱਲ ਦੀ ਗੱਲ ਆਉਂਦੀ ਹੈ ਤੁਹਾਨੂੰ ਲੱਗਦਾ ਹੈ ਕਿ ਕੋਈ ਇਹਦੇ 'ਚ ਕੁਛ ਸੁਲਝਾਵ ਅੱਗੇ ਵੱਧ ਸਕਦਾ ਹੈ ਇਸ ਤਰੀਕੇ ਦੇ ਨਾਲ ਮੈਂ ਫਿਰ ਉਹੀ ਗੱਲ ਕਹਿਣ ਦੀ ਕੋਸ਼ਿਸ਼ ਕਰਦਾ ਹਾਂਗਾ ਕਿ ਜੇ ਫਾਊਂਡੇਸ਼ਨਸ ਵੀਕ ਨੇ ਨਾ ਉਹਦੇ ਉੱਤੇ ਜਿੰਨਾ ਆਰਕੀਟੈਕਚਰਲੀ ਸੋਹਣਾ ਘਰ ਅਤੇ ਜਿੰਨਾ ਲਿਪੋ ਚਿਪਾ ਕਰ ਲਓ ਨਾ ਉਹ ਗੱਲ ਨਹੀਂ ਬਣਦੀ ਆਈ ਅਗਰੀ ਡਾਕਟਰ ਬਾਜਵਾ ਨਾਲ ਕਿ ਦਿਸ ਮੇ ਬੀ ਏ ਵੇ ਆਊਟ ਜਿਹਦੇ ਨਾਲ ਕਿ ਦੋਨਾਂ ਦੀਆਂ ਜਿਵੇਂ ਕਹਿੰਦੇ ਨੇ ਨਾ ਈਗੋ ਬਚ ਜਾਣ ਗਵਰਨਮੈਂਟ ਆਫ ਇੰਡੀਆ ਪ੍ਰੋਬਬਲੀ ਇਜ਼ ਲੁਕਿੰਗ ਫਾਰਵਰਡ ਟੂ ਸੁਪਰੀਮ ਕੋਰਟ ਦ ਸੁਪਰੀਮ ਕੋਰਟ ਸੇ ਦੈਟ ਓਕੇ ਵਿਦਡਰਾ ਦੇ ਹੈਵ ਅ ਗੁੱਡ ਐਕਸਕਿਊਜ਼ ਅਤੇ ਉਹਦੇ ਨਾਲ ਉਹਨਾਂ ਦਾ ਨਕਲਿਆ ਜਾਂਦਾ ਹੈ ਦੂਜੇ ਪਾਸੇ ਰਹੇ ਜ਼ਿਮੀਂਦਾਰ ਇਸ ਵੇਲੇ ਜਿਹੜਾ ਮੂਵਮੈਂਟ ਹੈ ਨਾ ਐਕਚੁਲੀ ਪਹਿਲੀ ਗੱਲ ਤਾਂ ਇਹ ਹੈਗਾ ਕਿ ਗਵਰਨਮੈਂਟ ਆਫ ਇੰਡੀਆ ਬਲੇਮ ਗੇਮ 'ਤੇ ਲੱਗੀ ਹੋਈ ਹੈ ਹੋਪਫੁਲੀ ਵਿਜ਼ਡਮ ਵਿਲ ਡਾਨ ਐਂਡ ਉਹ ਵੀ ਸਿਆਣੇ ਬੰਦੇ ਨੇ ਦੂਜੇ ਪਾਸੇ ਸਾਡੀ ਪੇਸ਼ੈਂਸ ਜਿਹੜੀ ਹੈ ਉਹ ਟੈਸਟ ਹੋ ਰਹੀ ਹੈ ਮੈਂ ਵਾਰ ਵਾਰ ਇਹ ਕਹਿੰਦਾ ਪਲੀਜ਼ ਪੀਸਫੁਲ ਰਹੋ ਬੜੀਆਂ ਪ੍ਰੋਵੋਕੇਸ਼ਨ ਆਉਣਗੀਆਂ ਹੋਰ ਕਈ ਤਰ੍ਹਾਂ ਦੇ ਜਿਵੇਂ ਕਹਿੰਦੇ ਨੇ ਨਾ ਪੁਲਿੰਗ ਫੋਰਸਿਸ ਅਵੇ ਫਰੋਮ ਦ ਸੈਂਟਰ ਸੋ ਕਾਲਡ ਸੈਂਟਰੀਫਿਊਗਲ ਫੋਰਸਿਸ ਆਉਣਗੇ ਉਹਨਾਂ ਤੋਂ ਬਚੋ ਔਰ ਇਹਨਾਂ ਨੂੰ ਹੁਣ ਤੱਕ ਪੀਸਫੁਲ ਰੱਖੀ ਹੈ ਇਸ ਕਰਕੇ ਦੁਨੀਆਂ ਵਿੱਚ ਤੁਹਾਡੀ ਵਾਹ ਆਏਗੀ ਪੀਸਫੁਲ ਰਹੋ ਕੋਈ ਵਾਇਲੈਂਸ ਨਹੀਂ ਕਰਨੀ ਕਿਸੇ ਨੂੰ ਕੋਈ ਹਾਰਮ ਨਹੀਂ ਕਰਨਾ ਸੋ ਇਸ ਕਰਕੇ ਜੇ ਅਗਰ ਚੇ ਤੁਸੀਂ ਡਾਕਟਰ ਬਾਜਨ ਨੇ ਕਿਹਾ ਹੈਗਾ ਅਨਫੋਰਚੁਨੇਟਲੀ ਡਾਕਟਰ ਸਾਹਿਬ ਕੋਈ ਐਸੀ ਥਰਡ ਧਿਰ ਜਿਹਨੂੰ ਦੋਨਾਂ ਪਾਸੇ ਐਤਵਾਰ ਹੋਵੇ ਨਾ ਤਾਂ ਅੱਜ ਤੱਕ ਆਈ ਹੈ ਅਤੇ ਨਾ ਕੋਈ ਉਮੀਦ ਹੈ ਜੇ ਆ ਸਕੇ ਜਿਹਨੂੰ ਕਿ ਦੋਨਾਂ ਹੀ ਤਰ੍ਹਾਂ ਮੰਨਦੇ ਹੋਣ ਫਿਰ ਤਾਂ ਗੱਲ ਹੈ ਬਿਲਕੁਲ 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 ਕੁਛ ਹੋਰ ਕਾਲਰ ਤੁਹਾਡੇ ਨਾਲ ਸਵਾਲ ਰੱਖਣਾ ਚਾਹੁੰਦੇ ਆ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਹਾਂਜੀ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਹੈ ਸਭ ਠੀਕ ਦੱਸੋ ਤੁਸੀਂ ਲਾਈਵ ਔਨ ਏਅਰ ਹੋ ਹਾਂਜੀ ਤੁਸੀਂ ਦੋਨਾਂ ਦਾ ਨਾਮ ਬਹੁਤ ਅੱਛਾ ਹੈ ਅਸਮਿਤਾ ਐਂਡ ਸੁਖਮੰਦਰ ਜੀ ਉਹਨਾਂ ਦਾ ਮਤਲਬ ਹੈ ਸੁਖਮੰਦਰ ਜੀ ਸਰ ਤੁਹਾਡਾ ਕੀ ਕਮੈਂਟ ਹੈ ਹਾਂਜੀ ਮੈਂ ਬੋਲਣਾ ਪਿਆ ਹਾਂਜੀ ਹਾਂਜੀ ਤੁਸੀਂ ਲਾਈਵ ਆਨ ਏਅਰ ਜੀ ਪਗੜੀ ਸਮਾਲ ਜੱਟਾ ਮਤਲਬ ਜੀ ਕਿ ਇਹ ਜੱਟਾ ਆਪਣੀ ਜ਼ਮੀਨ ਸਮਾਲ ਇਸ ਦਾ ਮਤਲਬ ਹੈ ਕਿ ਅਗਰ ਉਹ ਸਾਹਮਣੇ ਵਾਲਾ ਲਾਅ ਨਿਕਾਲਿਆ ਤਾਂ ਤੁਸੀਂ ਕਿਸਾਨ ਸਭ ਮਿਲ ਕੇ ਆਪਣਾ ਇੱਕ ਪੋਲੀਟੀਕਲ ਪਾਰਟੀ ਬਣਾ ਦਿਓ ਆਪਣਾ ਪੋਲੀਟੀਕਲ ਮੂਵਮੈਂਟ ਚਾਲੂ ਕਰ ਲਓ ਜੀ 1907 ਤੋਂ ਲੈ ਕੇ ਹੁਣ ਤੱਕ ਕੁਛ ਵੀ ਨਹੀਂ ਸਿੱਖੇ ਸਾਡੇ ਵੱਲੋਂ ਤਾਂ ਆਪਾਂ ਇਹ ਗੱਲ ਕਹਿ ਰਹੇ ਹਾਂ ਹੁਣ ਬਾਰ ਬਾਰ ਕਹਿ ਰਹੇ ਹਾਂ ਕਿ ਅਗਰ ਤੁਸੀਂ ਜਿਸ ਟੇਬਲ 'ਤੇ ਡਿਸੀਜਨ ਬਣਦਾ ਹੈ ਤੁਹਾਡੀ ਉੱਥੇ ਸੀਟ ਨਹੀਂ ਹੈ ਦੈਨ ਯੂ ਕੈਂਟ ਬੀ ਪਾਰਟ ਆਫ ਦ ਡਿਸੀਜਨ ਮੇਕਿੰਗ ਪ੍ਰੋਸੈਸ ਸਤਿ ਸ਼੍ਰੀ ਅਕਾਲ ਤੁਸੀਂ ਔਨ ਏਅਰ ਹੋ ਸਤਿ ਸ਼੍ਰੀ ਅਕਾਲ ਜੀ ਮੈਂ ਪਹਿਲਾਂ ਤਾਂ ਬੜਾ ਅੱਛਾ ਮਹਿਸੂਸ ਕਰ ਰਿਹਾ ਕਿ ਸੁਖਮਿੰਦਰ ਸਿੰਘ ਪ੍ਰੋਫੈਸਰ ਸਾਹਿਬ ਨੂੰ ਤੁਸੀਂ ਲੈ ਕੇ ਆਏ ਹੋ ਥੈਂਕ ਯੂ ਜੀ ਬਹੁਤ ਅੱਛਾ ਉਹਨਾਂ ਦੇ ਵਿਚਾਰ ਸੁਣ ਰਿਹਾ ਜੀ ਪਰ ਮੈਂ ਸੁਣ ਰਿਹਾ ਕਿ ਤੁਸੀਂ ਕੰਪੈਰੀਜ਼ਨ ਅੰਗਰੇਜ਼ਾਂ ਦਾ ਕੀ ਕਰ ਰਹੇ ਸੀ ਇਹ ਜਿਹੜੀ ਸਰਕਾਰ ਹੈ ਇੰਨੀ ਕਰੂਲ ਇਨਹਿਊਮਨ ਇੰਨੀ ਹੈ ਇਹਦਾ ਦਾ ਕੰਪੈਰੀਜ਼ਨ ਤੇ ਹਿਟਲਰ ਦੇ ਨਾਲ ਕੀਤਾ ਜਾਵੇ ਇਹ ਜ਼ਿਆਦਾ ਅੱਛਾ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਇਨੋਸੈਂਟ ਪੀਪਲ ਜਿਹੜੇ ਪੀਸਫੁਲ ਪ੍ਰੋਟੈਸਟ ਕਰ ਰਹੇ ਹੈ ਉਹਨਾਂ ਦੇ ਉੱਪਰ ਪਾਣੀ ਵਿਛਾਰ ਕਰ ਰਹੇ ਆ ਠੰਡ ਦੇ ਵਿੱਚ ਉਹਨਾਂ ਨੂੰ ਬਿਠਾਇਆ ਹੋਇਆ ਹੈ ਉਹ 250 ਬੰਦੇ ਸਾਡੇ ਸ਼ਹੀਦ ਹੋ ਚੁੱਕੇ ਹੈ ਇਹਨਾਂ ਨੇ ਕੋਈ ਸਿੰਪਤੀ ਨਹੀਂ ਉਹਨਾਂ ਦੀ ਲਾਈਫ ਵਾਸਤੇ ਅੰਗਰੇਜ਼ਾਂ ਦੇ ਵਿੱਚ ਇਹ ਚੀਜ਼ ਉਹਨਾਂ ਦੇ ਵਿੱਚ ਨਹੀਂ ਸੀ ਇੰਨੀ ਜਿੰਨੀ ਇਹ ਇਹਨਾਂ ਨੇ ਕੰਪੈਰੀਜ਼ਨ ਜਿੰਨੀ ਇਹਨਾਂ ਦੀ ਹੈਗੀ ਹੈ ਹਿਟਲਰ ਦੇ ਨਾਲ ਸੋ ਸਾਨੂੰ ਬਾਹਰ ਦੇ ਮੀਡੀਆ ਨੂੰ ਪਰਸੂ ਕਰਨਾ ਚਾਹੀਦਾ ਉਹਨਾਂ ਨੂੰ ਤਿਆਰ ਕਰਨਾ ਚਾਹੀਦਾ ਹੈ ਕਿ ਮੈਕਸੀਮਮ ਜਿਸ ਤਰ੍ਹਾਂ BBC ਲੰਡਨ ਹੈਗੇ ਹੈ ਉਹ ਕਰ ਰਹੇ ਬਾਕੀ ਮੀਡੀਆ ਥਰੂ ਆਫ ਦਾ ਵਰਲਡ ਉਹ ਇਹਦੇ ਵਿੱਚ ਇਨਵੋਲਵ ਸਾਨੂੰ ਕਰਨਾ ਚਾਹੀਦਾ ਹੈ ਸਤਿ ਸ਼੍ਰੀ ਅਕਾਲ ਤੁਸੀਂ ਆਨ ਏਅਰ ਹੋ
40 साल पहला पंजाबी का पेपर कटे सूरज हाल तक मेरे काफी रखे हैं। दूसरा ऑथर भी ने रिसेंटली बुक लिखी है, मैंने भी ऑनर्ड मी टू रिव्यू इट, इट वाज वेरी गुड बुक, मेंशन भी कर देंगे। बेसिकली तो मैं अप्रिशिएट करना चाहना बाकी ना ये कमेंट ने, आई फुली एग्री विद हिम, आई रिस्पेक्ट हिम। दैट्स हाउ आई विल कॉल यू लेटर। जी थैंक यू सो मच डॉक्टर सराव, अनदर माय वन ऑफ माय बेस्ट फ्रेंड। एंड साडे कैलिफोर्निया दे विच तुहाडे जिस तरह तुसी हो साडे सपोर्टर साडे सियाने, सो वी ऑफ कोर्स वी अप्रीशिएट डॉक्टर सराव एज वेल। अनफॉर्चुनेटली समा साडे कोल नहीं रह गया हुण, इजाजत नहीं हो टाइम दे रहा, बट सर जांदे जांदे मैं एक पॉजिटिव नोट ते प्रोग्राम दी समाप्ति तुहाडे नाल करना चाहनी हां। डॉक्टर साहब ये जो मोर्चा है, ये जो जंग आप कह सकते हैं, ये कोई ओवरनाइट खत्म होने वाली तो चीज़ हैगी नहीं, भावें शुरुआत में सानू लग रहा सी कि 2 हफ्ते 2 महीने 26 तक यू नो रिजॉल्व हो जाऊगी, हुण ये मतलब सैटल डाउन हो गई है कि नहीं, ये लंबे समय तक चल सकती है, तो लोग भी तैयार है ऑन द ग्राउंड राइट। की सानू इंस्पिरेशन लैनी चाहिए खास करके जिथे सरदार अजीत सिंह जी पगड़ी संभाल जट्टा मूवमेंट जो उन्होंने बाद लहर चली आज़ादी दी, की आप इंस्पिरेशन ड्रॉ कर सकते हैं इस मोर्चे लिए जो ऑन द ग्राउंड मच नीडिड हैगी अज की डेट दे विच। देखो जी अजीत सिंह ने भी एक अखबार कढ़िया सी, 14 साल वह ईरान रहे जदों के उन्होंने रेस्ट करन लगे सन, 18 साल वह ब्राज़ील रहे, ਉਹਦੇ ਦੌਰਾਨ ਉਹ ਬੜੇ ਲੈਕਚਰ ਦਿੰਦੇ ਸੀ ਔਰ ਸਿਰਫ ਲੈਕਚਰਾਂ ਨਾਲ ਅਤੇ ਅਖਬਾਰ ਲਿਖ ਲੇਖ ਨਾਲ ਉਹ ਪੈਸਾ ਕਮਾਉਂਦੇ ਸੀ। ਜਨੀਵਾ ਗਏ, ਪੈਰਿਸ ਗਏ ਔਰ ਜਰਮਨੀ ਦੇ ਵਿੱਚ ਕੋਸ਼ਿਸ਼ ਕੀਤੀ, ਹੋਰ ਮਸਲੋ ਨਹੀਂ ਸੀ ਉਹਨਾਂ ਦਿਨਾਂ 'ਚ, ਇਟਲੀ 'ਚ ਉੱਥੇ ਗਏ, ਰੋਮ ਗਏ। ਉਹ ਸੁਭਾਸ਼ ਚੰਦਰ ਬੋਸ ਨੂੰ ਵੀ ਡਾਇਰੈਕਟ ਸਪੋਰਟ ਕਰਦੇ ਰਹੇ। ਉਹਨਾਂ ਨੇ ਤੁਸੀਂ ਇਮੈਜਿਨ ਕਰ ਸਕਦੇ ਹੋ कि अपनी उम्र का अद्धा वरा इंटरनेशनली घूम के यह सुनेहा पहुँचाया और जदों वापस आए 1947 दे विच सिर्फ आज़ादी तो 4 महीने पहला मार्च दे विच उदों नहरू सद्या सी, उदों बाद ये बीमार हो गए तो इन्हों डलहौजी जाना पिया ते एन 15 अगस्त 1947 आज़ादी मिली, उस दिन बेचारे चले गए। लेकिन उदन उन्होंने सुख का साह लिया कि आखिर ਸਾਨੂੰ ਸਾਡਾ ਹੱਕ ਮਿਲ ਗਿਆ। ਸੋ ਇਸ ਕਰਕੇ ਨੈਸ਼ਨਲ ਮੰਡੇਲਾ ਸਾਊਥ ਅਮਰੀਕਾ ਦਾ 27 ਸਾਲ ਜੇਲ੍ਹ ਰਿਹਾ, ਉਹਨੇ ਆਪਣਾ ਇਸ ਸਿਦਕ ਨਹੀਂ ਛੱਡਿਆ, ਸਿਦਕ ਤੋਂ ਨਹੀਂ ਡੋਲਣਾ, ਇਹ ਇਮਤਿਹਾਨ ਹੈ। ਗੁਰੂਆਂ ਨੇ ਹੋਰ ਨੇ ਬੜੇ ਬੜੇ ਵਰਿਤ ਸੀ ਹੈ ਔਰ ਜਿਸ ਤਰ੍ਹਾਂ ਨਾਲ ਕਿਸਾਨ ਮੂਵਮੈਂਟ ਇਨ ਰੋਟੇਸ਼ਨ ਚੱਲ ਰਹੀ ਹੈ, ਕੁਝ ਬੰਦੇ ਆ ਗਏ, ਕੁਝ ਚਲੇ ਗਏ, ਕੁਝ ਚਲੇ ਗਏ, ਇੱਜ਼ਤ ਹੋ ਗਈ, ਇਹ ਇੱਕ ਬੜੀ ਇੰਟਰਸਟਿੰਗ ਮੋਡ ਦੇ ਵਿੱਚ ਆ ਗਈ ਹੈ ਜਿਹਦੇ ਨਾਲ ਇਹ ਕੈਨ ਕੰਟੀਨਿਊ। ਕਿਉਂਕਿ ਦੂਜੇ ਪਾਸੇ ਉਹਨਾਂ ਦੇ ਕੋਲ ਇੱਕੋ ਹੀ ਦਾਅ ਹੈ ਕਿ ਇਹਨਾਂ ਨੇ ਥੱਕ ਜਾਣਾ ਹੈ, ਇਹਨਾਂ ਨੇ ਅੱਕ ਜਾਣਾ ਹੈ, ਇਹਨਾਂ ਨੇ ਛੱਡ ਦੇਣਾ ਹੈ। ਉਹ ਦਾਅ ਉਹਨਾਂ ਦਾ ਕਾਮਯਾਬ ਨਹੀਂ ਹੋਏਗਾ ਜੇ ਤੁਸੀਂ ਸਿਦਕ ਸਿਰ ਅਤੇ ਮਾਲਕ ਪਾਲਕ 'ਤੇ ਭਰੋਸਾ ਰੱਖਿਆ ਅਤੇ ਅਖੀਰ ਚਿੱਤ ਹੋਣੀ ਹੋਣੀ ਆ। ਜੀ ਸਰ ਇਹਦੇ ਨਾਲ ਹੀ ਪ੍ਰੋਗਰਾਮ ਦੀ ਸਮਾਪਤੀ ਕਰਦੇ, ਥੈਂਕ ਯੂ ਸੋ ਮੱਚ, ਤੁਸੀਂ ਇੰਨੇ ਅਹਿਮੀਅਤ ਵਾਲੇ ਲਫਜ਼, ਜਾਣਕਾਰੀ ਅਤੇ ਇਨਸਾਈਟ ਸਾਡੇ ਵਿਊਅਰਸ ਦੇ ਨਾਲ ਮੇਰੇ ਨਾਲ ਸ਼ੇਅਰ ਕੀਤੀ। ਰੀਅਲੀ ਅਪਰੀਸ਼ੀਏਟ ਯੂਰ ਟਾਈਮ, ਜ਼ਰੂਰ ਤੁਸੀਂ ਵਾਪਸ ਆਓ ਅਤੇ ਸਾਡੇ ਨਾਲ ਹੋਰ ਇਸੇ ਤਰ੍ਹਾਂ ਦੀ ਗੱਲਾਂ ਬਾਤਾਂ ਕਰੋ, ਬਟ ਅੱਜ ਸਾਨੂੰ ਸਤਿ ਸ਼੍ਰੀ ਅਕਾਲ ਬੁਲਾਉਣਾ ਪੈ ਰਿਹਾ। ਥੈਂਕ ਯੂ ਸੋ ਮੱਚ ਡਾਕਟਰ ਸੁਖਮੰਦਰ ਸਿੰਘ ਜੀ, ਪਲੈਜ਼ਰ ਹੈਵਿੰਗ ਯੂ ਸਰ, ਗੁੱਡ ਨਾਈਟ। ਅਤੇ ਮੈਂ ਵਿਊਅਰਸ ਨੂੰ ਸਿਰਫ ਇੱਕ ਛੋਟੀ ਜਿਹੀ ਗੱਲ ਦੇ ਨਾਲ ਛੱਡਣਾ ਚਾਹੁੰਦੀ ਹਾਂ ਕਿ ਸਾਡੇ ਕੋਲ ਜੋ ਪਾਵਰ ਹੈਗੀ ਇੱਥੇ ਬੈਠੇ ਹੋਏ ਅਮੈਰੀਕਾ, ਕੈਨੇਡਾ, UK, ਆਸਟ੍ਰੇਲੀਆ, ਉਹ ਸ਼ਾਇਦ ਉੱਥੇ ਜੋ ਮੋਰਚੇ ਦੇ ਵਿੱਚ ਬੈਠੇ ਹਨ ਉਹਨਾਂ ਦੇ ਕੋਲ ਵੀ ਨਹੀਂ ਹੈਗੀ। ਐਂਡ ਅਗਰ ਆਪਾਂ ਇਤਿਹਾਸ ਦੀ ਗੱਲ ਕਰਦੇ ਹਾਂ, ਔਰੰਗਜ਼ੇਬ ਦੀ ਤਾਂ ਹਕੂਮਤ ਸੀਗੀ, ਹੈ ਨਾ, ਅਤੇ ਬ੍ਰਿਟਿਸ਼ ਦਾ ਤਾਂ ਰਾਜ ਸੀਗਾ। ਇਹ ਤਾਂ ਫਿਰ ਵੀ ਸਰਕਾਰ ਹੈ, ਸਰਕਾਰਾਂ ਦੇ ਤਾਂ ਇਲੈਕਸ਼ਨ ਵੀ ਹੁੰਦੇ ਹੈ, ਹੈ ਨਾ, ਅਤੇ ਇਲੈਕਸ਼ਨਾਂ ਦੇ ਵਿੱਚ ਕਿਸ ਤਰ੍ਹਾਂ ਆਪਾਂ ਇੱਥੇ ਬੈਠੇ ਹੋਏ
अपने जो उत्थे रिश्तेदार हैं, परिवार, दोस्त, मित्र, जानने वाले, उन्होंने किस तरह एम्पावर कर सके ताकि वो जानकार हो, उन्हों की वोटा सही पासे पैन, वो दी भी गल तुहाडे नाल करांगे। बट अज की डेट दे विच सानू इंस्पिरेशन खुद भी लैनी चाहिए है सरदार अजीत सिंह तो, उन्होंने इतिहास तो, पगड़ी संभाल जट्टा मूवमेंट तो, ते ओ इंस्पिरेशन बहुत इंपॉर्टेंट है कि साढ़े तो मोर्चे तक पहुँचे, बिकॉज अज इन्ना टाइम हो गया उन्होंने, इन्ने औखे वो कंडीशन विच उत्थे बैठे हुए, उन्होंने साड़ी लोड़ है, साड़ा हुन टाइम है कि उन्होंने जिन्नी मर्जी आप सपोर्ट कर सकीए सानू करनी चाहिए है। बट इंस्पिरेशन ते इस तरह इस चीज़ की डिस्कशन जरूर जारी रखनी है, इस चैनल तो हमेशा जारी रहेगी। ए प्रोग्राम की समाप्ति करते सानू सारे दो इजाजत, सत श्री अकाल।